सही गल है मां, हुण तू बेफिक्री होके किन्ने दिन मर्जी लाया, हुण तेरी धी हैगी है घर संभालण। अरे आ जिहड़ियां गल्लां तू करदी ना, इह गुड्डियां पटोलियां दी खेड़ नहीं हुंदी। वी इधरों चक के इधर धर दे, इधरों चक के इधर धर दे। रिश्ते जिहड़े पहली बार बणदे हुंदे ने उही वधिया हुंदे हुंदे ने। ले मम्मी थोड़ी तो हद होई पई है, जमई की असी तवीत करवाते, मेरा भाई आया सी थोड़े सामने ओदे मुड गया। सीधा हो के ना घरे आ जा, कोई आंदा होया दाल पानी भी ले आई। ले क्यों नहीं आया? आ मेरे भरा भरजाई आए ने, कल करदा सी ना हिक थापड़ थापड़ के भी तेरे पेक्या नूं बुला ला। ले मेरे भरा भरजाई आए ने, हुण सीधा हो के घरे आ जा, लगू पता तेनू। ले देख ले खेत ही बैठा डरदा ही नहीं आया, बेड़ा बैठी वाला। अज ना उहनूं पुछना होवे भी खेत किन्ना क टाइम बैठा रहेगा, जे नहीं आखनेगा तड़के फिर घरे आवेगा। नाले नंदे मेरी गल सुन, मैनूं तां इह बंदा ना हाफ मेंटल लगदा। नहीं कहूं हाफ क्यों, सारा ही मेंटल है, मैनूं पता जो मैं कट्टी जानी इहदे नाल। चल कोई ना, टाइम तां हुण कढ़णी पऊगा, अद्धी लंघ गई कि थोड़ी रहेगी। नाले मेरी गल इक होर सुन ध्यान नाल, मेरे चाचे दा मुंडा नहीं हैगा, उहनूं कह दिंदी आ वी तूं कागज पत्तर सारे तैयार करा लै, इहदे जमीन तां आपदे नाम करा लै। रही गल तेरी नंद दी जमीन आई, चार दवा के सूटड़े, चार पांच हजार दा दवा के कपड़ा, उदों करा ली तू सैन, किड्डी क गल है। नहीं हां भाभी आ गल तां तू सही कही, भैन बन के ना फिर मेरा आ काम जरूर करा, मेरी नंद दी एड्डी की हिम्मत है भी ओ सहन ना करू, ओदे तां मैं दो मार के गुतनी चोदी सहन करा लूंगी। नहीं मैं तेरे नाल आ, तेरी नंद तां देखिया ही फिरूगी भज्जी भी, हां मैं दसो सहन किथे कराउणे ने, पर तू जे हिम्मत करेंगी तां ही। इक गल होर, जदों जमीन तेरे नां होगी ना, इहनूं कोई जमीन ते लिमिट जां कोई लोन ना कराउण दी, नहीं फिर इहनूं पता लग जू भी जमीन तां इहदे नां आएगी। नहीं कानू लिमिट लुमट वाले पासे नहीं मैं जान दें दी। हाँ। मैं तेनू पहला ही कह दिनी भी भाई कर्जा चढ़ जूगा, आपां तां ही सार लांगे। हां सथनू कहदे ब्याज भरया जाना फिर। और चल नाले तू इहदे नाल मर्जी मिठी रहा कर, हुण जदों आपां नूं गौं आ अके गौं प्यावे जौ चाहे गिल्ली होण। हाँ चल फिर तू आ ना मेरे गल सुन, आ कागज पत्तर जे आप ही तैयार करा लै, सैन मैं आपे करा लूं मिठी प्यारी हो गई। कोई ना तां मैं अज्जे फोन कर दिनी उहनूं। हां उहदे कोल तू बेफिक्र रह, बस तू आपदे वाले इधरला सामां। चल चंगी गल है भरजाई, आ तां तू मेरा काम वधिया करता सौखा। नहीं मैनूं तां तेरी इन्नी फिक्र है, मैनूं तां जदों किसे गल दा पता लगदा मैं तां नींद वी नहीं आउंदी हैगी। नहीं होर मैं की करां फिर, मैं किन्ना नूं होर दसां, जे तुसीं मेरे नाल खड़दे हो तां ही तुहानूं दसदी आं। खड़ना पैंदा तूं आपदी आं तां खड़दे आं नाल तेरे। चल शाबाशे भैणे तुसीं खड़दे तां हैगे हो। रोटी रट्टी बनाती भाई? हां भाई बनी पई हैगी। मैनूं लगदा नहीं वी रोटी बनाई होगी, तूं तां महारानी बनी बैठी आं इत्थे। ਲੈ ਬਾਈ ਹੁਣ ਮੈਂ ਕੰਮ ਕਰ ਲਿਆ, ਹੁਣ ਬੈਠਣੀ ਸੀਗਾ, ਹੋਰ ਦੱਸ ਕੀ ਕਰਨਾ ਸੀ। ਰੋਟੀ ਤੁਹਾਡੀ ਬੰਨੀ ਪਈ ਹੈਗੀ, ਲੈ ਜਾਓ ਚੱਕ ਕੇ। ਚਾਹ ਗੁੜ ਬਨਤਾ? ਹਾਂ ਹਾਂ ਚਾਹ ਗੁੜ ਵੀ ਬਨਤਾ। ਦੁੱਧ ਪਾਤਾ? ਮੈਂ ਕਹੀ ਜਾਂਦੀ ਵੀ ਸਾਰੇ ਕੰਮ ਕਰਤੇ। ਉਹ ਮੈਨੂੰ ਲੱਗਦਾ ਨਹੀਂ ਹੈਗਾ ਭਾਈ ਤੈਨੂੰ ਧੇਲੇ ਦੀ ਅਕਲ ਨਹੀਂ ਹੈਗੀ। ਬਾਈ ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕਰੀ ਜਾਂਦੀ, ਤੁਸੀਂ ਮੈਨੂੰ ਉਹੀ ਬੋਲੀ ਜਾਂਦੇ, ਧੇਲੇ ਦੀ ਅਕਲ ਵਾਲੀ ਤਾਂ ਕੋਈ ਗੱਲ ਨਹੀਂ। ਤੁਸੀਂ ਮੈਨੂੰ ਚਾਹ ਪਾਣੀ ਪੁੱਛਿਆ, ਤੁਹਾਨੂੰ ਉਹ ਕਹਿੰਦਾ, ਰੋਟੀ ਕਿਹਾ ਤੁਹਾਡੀ ਉਹ ਬੰਨੀ ਪਈ ਹੈਗੀ। ਤੂੰ ਉਹਤੇ ਪਿਆਰ ਨਾਲ ਗੱਲ ਕਰਦੀ ਸੀ, ਉਹਤੇ ਜਿੱਤੇ ਤੇਰੇ ਉਹਨੇ ਮਾਰਿਆ ਉੱਤੇ ਤੂੰ ਮੈਨੂੰ ਕਹਿੰਦੀ ਆ ਕਿ ਤੈਂ ਮੇਰੇ ਮਰਵਾਤਾ, ਮੈਂ ਕੀ ਮਰਵਾਤਾ ਸੀ। ਬਾਈ ਚਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕਹੀ ਜਾਂਦੀ ਆ ਵੀ ਮੈਂ ਤਾਂ ਉਹ ਗੱਲ ਹੀ ਨਹੀਂ ਛੇੜੀ, ਫਿਰ ਤੁਸੀਂ ਕਾਹਦੀ ਖਾਤਰ ਮੇਰੇ ਨਾਲ ਬਿਨਾਂ ਮਤਲਬ ਲੜੀ ਜਾਂਦੇ ਹੋ। ਉਹ ਤੂੰ ਮੇਰੀ ਗੱਲ ਸੁਣ, ਮੇਰੇ ਨਾਲ ਬੜੀ ਜ਼ਬਾਨ ਨਾਲ ਚਲਾਇਆ ਕਰ, ਬੜੀ ਵੱਡੀ ਸਿਆਣੀ ਬਣਦੀ ਆ ਨਾ ਤੂੰ ਇਸ ਘਰ ਦੇ ਵਿੱਚ, ਜਿੱਦੇ ਇੱਥੇ ਲਿਆ ਕੇ ਬਾਹਦੀ ਨਾ ਤੇਰੀ ਸਰੀਕਣ, ਫੇਰ ਤੈਨੂੰ ਪਤਾ ਲੱਗੂਗਾ। ਉਹ ਬਾਈ ਕੀ ਹੋ ਗਿਆ, ਕਾਹਤੋਂ ਬੋਲੀ ਜਾਂਦੀ ਰੋਟੀ ਬਾਰੇ ਪੁੱਛਿਆ, ਯਾਰ ਪੁੱਠਾ ਬੋਲਦੀ ਆ। ਮੈਂ ਤਾਂ ਕੋਈ ਗੱਲ ਹੀ ਨਹੀਂ ਆਖੀ ਜੀ, ਮੈਨੂੰ ਬਾਈ ਕਹਿੰਦਾ ਕਿ ਰੋਟੀ ਬਣਤੀ, ਮੈਂ ਕਿਹਾ ਹਾਂ ਕਿ ਤੂੰ ਮਹਾਰਾਣੀ ਬਣੀ ਬੈਠੀ ਆ, ਮੈਂ ਕਿਹਾ ਬਾਈ ਸਾਰਾ ਕੁਝ ਪਾਇਆ ਪਿਆ, ਆ ਕਹੇ ਲੈ ਸਰੀਕਣੀ ਬਾਈ ਵੇ ਸਕ ਲੈ ਆ, ਮੈਨੂੰ ਕੋਈ ਇਹੋ ਨਹੀਂ। ਮੇਰੀ ਗੱਲ ਸੁਣ, ਚੱਲ ਕੋਈ ਨਹੀਂ ਤੂੰ ਚੁੱਪ ਕਰ, ਬਾਈ ਤੂੰ ਖੇਤ ਚੱਲ, ਮੈਂ ਰੋਟੀ ਲੈ ਕੇ ਆ ਜਾਣਾ, ਤੂੰ ਲੜਨਾ। ਉਹ ਤੂੰ ਰਹਿਣ ਦਿਆ ਕਰੋ, ਇਹ ਸਾਰਾ ਦਿਨ ਇਹਦਾ ਗੁਲਾਮ ਬਣਿਆ ਰਹਿਣਾ ਤੂੰ। ਉਹ ਚੱਲ ਬਾਈ ਕਾਹਦੇ ਵਾਸਤੇ ਬੋਲੀ ਜਾਂਦਾ, ਮੈਂ ਲੈ ਕੇ ਆ ਜਾਣਾ ਰੋਟੀ। ਮੇਰੇ ਸਾਲੇ ਦਾ ਮੈਂ ਆਪਦੇ ਘਰ ਦੇ ਵਿੱਚ ਪਹਿਲੀ ਵਾਰ ਦੇਖਿਆ ਤੂੰ ਆਟਾ ਗੁੰਦਾ ਆਉਂਦਾ, ਅੱਖਾਂ 'ਚ ਮੇਰੇ ਲਹੂ ਉਤਰੇ ਸੀ ਉਸ ਦਿਨ, ਮੇਰਾ ਜੀ ਕਰਦਾ ਇਹਨੂੰ ਸਾੜ ਦੇ, ਉਹਨੂੰ ਮਾਰ ਕੇ ਟੰਗਲੀ। ਉਹ ਚੱਲ ਬਾਈ ਕਾਹਨੂੰ, ਉਹ ਜਿਹੜੀਆਂ ਗੱਲਾਂ ਹੋਣੀਆਂ ਸੀ ਹੋ ਗਈਆਂ, ਕੋਈ ਨਹੀਂ ਹੁਣ ਇਹ ਸੁਧਰ ਗਈ, ਰੋਟੀ ਪਕਾਈ ਪਈ ਆ, ਮੈਂ ਲੈ ਕੇ ਆ ਜਾਣਾ ਕੋਈ। ਉਹ ਇਹ ਕਾਹਨੂੰ ਸੁਧਰ ਗਈ, ਨਾਲ ਤੂੰ ਵੀ ਸੁਧਰ ਜਾ ਮਾੜਾ ਮੋਟਾ, ਆ ਕਰ ਲੈ ਲੈ। ਬਾਈ ਤੁਸੀਂ ਬਿਨ ਮਤ ਵਾਲਾ ਸਿਰ ਚੜੀ ਜਾਣਾ, ਤੁਸੀਂ ਆਪਦਾ ਖੇਤ ਵਗ ਜਾਓ, ਰੋਟੀ ਪੱਕੀ ਪਈ ਆਪਦੀ ਚੱਕ ਕੇ ਲੈ ਜਾਓ, ਬਿਨ ਮਤ ਵਾਲਾ ਤਾਂ ਸਾਡੇ ਨਾਲ ਅੱਡਾ ਲਾਉਣ ਦੀ ਲੋੜ ਹੀ ਨਹੀਂ। ਮੈਨੂੰ ਤਾਂ ਮਾਂ ਕਹਿ ਕੇ ਗਈ ਸੀ ਵੀ ਬੋਲਿਓ ਨਾ, ਮੈਂ ਤਾਂ ਨਹੀਂ ਬੋਲਦੀ ਹੈਗੀ, ਇਹ ਕੀ ਮਤਲਬ ਹੋਇਆ ਵੀ ਤੂੰ ਹੀ ਸਿਰ ਚੜੀ ਜਾਣਾ, ਐਵੇਂ ਤੁਸੀਂ ਮਾਂ ਨੂੰ ਭੇਜ ਦੇਣਾ ਤੀਜੇ ਦਿਨ। ਉਹ ਚੱਲ ਬਾਈ ਉਹਨੇ ਗੁਰਦੁਆਰਾ ਸਾਹਿਬ ਜਾ ਕੇ ਆਉਣਾ ਸੀ। ਉਹ ਗੁਰਦੁਆਰਾ ਕਾਹਨੂੰ, ਤੁਹਾਨੂੰ ਤਾਂ ਆਇਆ ਮਰਜੇ ਬਾਰੇ ਕੰਗਾ ਫੁੱਲ ਪਹਿਣਾ ਸੀ, ਰਾਜ ਕਰੀਏ ਇਸ ਘਰੇ, ਚੌਧਰ ਸਾਡੀ ਸਾਡੀ ਹੋਵੇ, ਤੁਹਾਨੂੰ ਤਾਂ ਇਹ ਹੈ। ਓਹੋ ਬਾਈ ਤੂੰ ਤਾਂ ਸਾਰੀਆਂ ਗੱਲਾਂ ਪੁੱਠੀਆਂ ਲਈ ਜਾਂਦਾ, ਚੱਲ ਕੋਈ ਨੀ ਬਾਈ ਗੁੱਸਾ ਨਾ ਕਰ, ਤੂੰ ਚੱਲ ਖੇਤ, ਮੈਂ ਆਉਣਾ ਤੇਰੇ ਮਗਰੀ। ਉਹ ਚੱਲ ਮੈਂ ਵਗ ਜਾਣਾ ਖੇਤ, ਨਾਲੇ ਮੇਰੀ ਗੱਲ ਸੁਣ ਲੈ ਸਰਦਾਰ ਜੀ, ਆਪਦਾ ਬੱਟ ਪਾਉਂਗਾ ਮੈਂ, ਖੇਤ ਚ ਆਪਦਾ ਅੱਡ ਹੋ ਜਾਓ। ਉਹ ਤੈਨੂੰ ਮੈਂ ਕਿੰਨੇ ਵਾਰੀ ਕਿਹਾ ਹੈਗਾ, ਕਾਹਤੋਂ ਬੋਲਦੀ ਹੁੰਦੀ ਆ ਬਾਈ ਨਾਲ? ਮੈਨੂੰ ਸੌ ਲੱਗੇ ਬਹਿ ਕੇ ਮੇਰੀ ਗੱਲ ਸੁਣ ਲਓ, ਮੈਂ ਉਹਨੂੰ ਕੁਛ ਵੀ ਨਹੀਂ ਕਿਹਾ ਹੈਗਾ ਗਾ, ਮੈਨੂੰ ਕਹਿਣਾ ਕਿ ਭਾਈ ਮਹਾਰਾਣੀ ਬਣੀ ਬੈਠੀ ਆ, ਰੋਟੀ ਪਕਾਤੀ, ਮੈਂ ਕਿਹਾ ਹਾਂ ਬਾਈ ਪੱਕੀ ਪਈ ਆ, ਦੁੱਧ ਪਾਤਾ, ਭਾਂਡੇ ਪਾਤੇ, ਲੈ ਐ ਲੱਗਿਆ ਕਰਨ, ਉਹੀ ਬੋਲੀ ਜਾਂਦਾ, ਮੈਂ ਤਾਂ ਅੱਜ ਕੁਛ ਵੀ ਨਹੀਂ ਕਿਹਾ, ਮੈਨੂੰ ਸੌ ਲੱਗੇ ਨਾਲੇ ਇਸ ਗੱਲ ਦੀ। ਉਹ ਚੱਲ ਮਾਂ ਨੇ ਕਿਹਾ ਸੀਗਾ ਵੀ ਤੁਸੀਂ ਬਾਈ ਨੂੰ ਬੋਲਿਓ ਨਾ, ਫਿਰ ਤੈਨੂੰ ਪਤਾ
मां नूं ऐ हो जांदा भी ये लड़ते ने ओ तैनू आके आखूगी कादे वास्ते बोलना ही नहीं मां नूं तां पता गा ये कहे जागा ऊई सारा दिन सर चढ़िया रहना मैं तां कोई गल ही नहीं आखी है जे तां मैं कोई गल कही होवे फिर तां है ऊई तुहानूं लड़ाउण नूं फिरदा इहनूं आया भी इह हुण आया हसदे खेडदे क्यों ने दो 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 दिनां दी ओ चल अमन इहदे नाल कातों बोलना सी इह तां है ही वाला अड़ब तां ही इहदा ब्याह नहीं होया मैनूं तां इही शुक्र हैगा भी चल तूं सुधर गई ओ मैं तां सुधर गई फिर बाई नूं भी माड़ा मोटा सोचना चाहीदा भी मैं सोच समझ के बोलां ओ चल छड्ड इन्हां गल्लां नूं जदों आपां खुश आ ना आपां इहदों की लैणा पता ही है मैनूं थोड़ा भी ਤੁਸੀਂ ਵੀ ਮੈਨੂੰ ਤਲਾਕ ਦੇਣ ਨੂੰ ਫਿਰਦੇ ਸੀ ਮਾਮੇ ਨੂੰ ਫੋਨ ਕਰਕੇ ਤਾਂ ਕਿਹਾ ਸੀ ਆਖੇ ਚਾਹੇ ਮੇਰੇ ਤੋਂ ਤਾਂ 2 ਕਿੱਲੇ ਜ਼ਮੀਨ ਦੇ ਨਾਲ ਲਵਾ ਲਓ ਮੈਂ ਤਾਂ ਤਲਾਕ ਦੇਊਂਗਾ ਉਹਨੂੰ ਲੈ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ ਤੂੰ ਮੈਂ ਕੋਈ ਮਾਮੇ ਨੂੰ ਫੋਨ ਨਹੀਂ ਕੀਤਾ ਹੈਗਾ ਲੈ ਮਾਮੇ ਨੇ ਮੈਨੂੰ ਸਾਰੀ ਗੱਲ ਦੱਸਿਆ ਕਿ ਮੈਨੂੰ ਰਾਜ ਦਾ ਫੋਨ ਆਇਆ ਸੀ ਕਹਿੰਦਾ ਜੇ 2 ਕਿੱਲੇ ਜ਼ਮੀਨ ਦੇ ਵਿਕ ਜਾਣ ਮੇਰੇ ਮੈਂ ਤਾਂ ਤਲਾਕ ਦੇਊਂਗਾ ਤਾਂ ਹੀ ਤਾਂ ਫਿਰ ਮੈਂ ਆ ਗਈ ਸੀਗੀ ਉਹ ਲੈ ਯਾਰ ਮੈਂ ਤਾਂ ਕਦੇ ਇਹੋ ਜਿਹੀ ਗੱਲ ਹੀ ਨਹੀਂ ਕੀਤੀ ਹੈਗੀ ਤੈਨੂੰ ਹੀ ਕਹਿਤਾ ਹੋਣਾ ਮਾਮਾ ਜੀ ਨੇ ਚਲੋ ਫਿਰ ਪਤਾ ਨਹੀਂ ਚਲ ਕੋਈ ਵੀ ਹੋਈ ਜੇ ਤਾਂ ਮੈਨੂੰ ਤਲਾਕ ਦਾ ਕਿਹਾ ਤਾਂ ਹੀ ਮੈਂ ਸੁਧਰ ਗਈ ਸਹੀ ਗੱਲ ਹੈ ਚੰਗਾ ਹੀ ਹੋਇਆ ਚੱਲ ਕੋਈ ਨਹੀਂ ਚਾਹੇ ਮਾਮੇ ਨੇ ਆਪਦੇ ਆਪ ਕਹਿਤਾ ਚਾਹੇ ਕਿਸੇ ਨੇ ਉਹਨੂੰ ਫੋਨ ਕਰਤਾ ਨਾਲੇ ਮੇਰੀ ਗੱਲ ਸੁਣ ਅੱਜ ਉਹ ਕੁੜੀ ਆਉਂਦੀ ਆਪਣੀ ਨਵਜੋਤ ਹਾਂ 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 ਮੈਂ ਫੋਨ ਕੀਤਾ ਸੀ ਨਵਜੋਤ ਨੂੰ ਮੈਂ ਆਖਿਆ ਨਾ ਜਿੰਨੇ ਵਾਰੀ ਵੀ ਵਿਚਾਰੀ ਆਈ ਆ ਉਨੇ ਵਾਰੀ ਮੈਂ ਲੜ ਕੇ ਤੋਰੀ ਆ ਤਾਂ ਕਰਕੇ ਮੈਂ ਇਹਨੂੰ ਸੱਦਿਆ ਸੀ ਮੈਂ ਕਿਹਾ ਨਾ ਇਹ ਤਾਂ ਮਾਂ ਨਹੀਂ ਹੈਗੀ 2 ਦਿਨ ਮੇਰੇ ਕੋਲੇ ਲਾ ਜੂ ਤੇ ਨਾਲੇ ਆਪਾਂ ਉਹਨੂੰ ਵਿਚਾਰ ਨੂੰ ਸੂਟ ਸਾਟ ਲਿਆ ਕੇ ਦੇਵਾਂਗੇ ਚੱਜ ਦੇ ਓਏ ਉਹ ਗੱਲ ਤਾਂ ਠੀਕ ਹੈ ਯਾਰ ਉਹਦੇ ਸਹੁਰੇ ਕੀ ਆਖਣਗੇ ਦੂਏ ਦਿਨ ਝੋਲਾ ਚੱਕਦੀ ਆ ਉੱਥੇ ਜਾ ਵੜਦੀ ਹੈ ਤੈਨੂੰ ਨਹੀਂ ਪਤਾ ਗਾਹਾਂ ਸੱਸਾਂ ਸੁੱਸਾਂ ਇਹੋ ਜਿਹੀਆਂ ਹੁੰਦੀਆਂ ਨੇ ਲੜ ਪੈਂਦੀਆਂ ਨੇ ਕੁੜੀਆਂ ਨਾਲ ਉਹ ਕੋਈ ਗੱਲ ਨਹੀਂ ਮੈਂ ਮਾਸੀ ਨਾਲ ਵੀ ਗੱਲ ਕੀਤੀ ਸੀ ਤੇ ਬਾਈ ਨਾਲ ਵੀ ਗੱਲ ਕੀਤੀ ਸੀ ਮੈਂ ਕਿਹਾ ਬਾਈ ਬਣ ਕੇ ਦੇ ਸਕੇ 1 ਦਿਨ ਵਾਸਤੇ ਭੇਜ ਦਿਓ ਕਹਿੰਦੇ ਕੋਈ ਗੱਲ ਨਹੀਂ ਆ ਜੂ ਜੀ ਕਹਿੰਦੇ ਉਹਨੇ ਚੜਾਤਾ ਸੀ ਬਸ ਬਸ ਤੁਸੀਂ ਬਸ ਪੈਣ ਤੋਂ ਲੈ ਆਇਓ ਉਹਨੂੰ ਚੱਲ ਕੋਈ ਗੱਲ ਨਹੀਂ ਜਾ ਕੇ ਮੈਂ ਲੈ ਕੇ ਆਉਣਾ ਉਹਨੂੰ ਫਿਰ ਪਹਿਲਾਂ ਬਾਈ ਦੀ ਰੋਟੀ ਫੜਾਇਓ ਹਜੇ ਤਾਂ ਉਹ ਰਾਹ 'ਚ ਹੀ ਹੈ ਲਿਆ ਚੰਗਾ ਫੜਾ ਝੋਲਾ ਮੈਂ ਲੈ ਕੇ ਜਾਵਾਂ ਖੇਤ ਸਹੀ ਗੱਲ ਹੈ ਭੁੱਖ ਨਾ ਲੱਗਿਆ ਵੇ ਕਿਤੇ ਸਹੀ ਗੱਲ ਹੈ ਉਹ ਤਾਂ ਟੱਪੀ ਜਾਊਗਾ ਫਿਰ ਜਾ ਲਿਆ ਬੇਹਰਜੀਤ ਪੁੱਤ ਆ ਤੇਰੇ ਵਾਲੇ ਡੋਲੇ ਨੇ ਪੁੱਤ ਕੁੜੀ ਤਾਂ ਕਢਵਾਤੀ ਕਰੋ ਉਦੋਂ ਬਾਅਦ ਫਿਰ ਇਹ ਮੇਰੇ ਨਾਲ ਕੁਛ ਲੜੀ ਹੈ ਕੁਛ ਮੈਨੂੰ ਇਹ ਪੁੱਠਾ ਬੋਲੀ ਹੈ ਮਾਂ ਦਾ ਪੁੱਤਾ ਮੇਰਾ ਨੇ ਜਲੂਸ ਕੱਢਤਾ ਮੈਨੂੰ ਫੜ ਕੇ ਇਹ ਕੁੱਟਦੀ ਅੱਜ ਜੇ ਮੈਂ ਨਾ ਆਪਦੇ ਆਪ ਨੂੰ ਬਚਾ ਕੇ ਉਹ ਹੁੰਦੀ ਮਾਂ ਤੂੰ ਇਹਨੂੰ ਬੁਲਾਈ ਨਾ ਕਰ ਪਹਿਲੀ ਗੱਲ ਤਾਂ ਤੂੰ ਸਿਰ ਖੋਲਦੀ ਮਾਰ ਕੇ ਕੁਛ ਮੈਂ ਆਪੇ ਨਿਬੜਦਾ ਜਿਹੜਾ ਕੋਈ ਹੁੰਦਾ ਬਾਅਦ ਚ ਵੇ ਇਹ ਤਾਂ ਇਹੋ ਜੀ ਪਈ ਆ ਸਾਨ ਵਰਗੀ ਮੈਨੂੰ ਤਾਂ ਢਾ ਲੈਂਦੀ ਮੈਂ ਤਾਂ ਉਹਦੇ ਦੀ ਬੁਲਾਈ ਨਹੀਂ ਜਿੱਦ ਦੇਣਾ ਉਹਦੇ ਭਾਈ ਸਜਾਗਾ ਮੈਂ ਤਾਂ ਇਹ ਕਹਿਨੀ ਆ ਪੁੱਤ ਜੇ ਤੂੰ ਮੇਰਾ ਪੁੱਤ ਐ ਇਹਦੀ ਰਾਂਦ ਵੜ ਦੇ ਮੈਂ ਕਹਿੰਨੀ ਉਹਨੂੰ ਤਲਾਕ ਦੇ ਦੇ ਤੈਨੂੰ ਐਦੋਂ ਸੋਹਣੀ ਕੁੜੀ ਵਿਆਹ ਦੂੰ ਪੁੱਤ ਮੈਂ ਮੇਰੇ ਤਾਂ ਅੱਖਾਂ ਚੁੰਬਲਦੀ ਐ ਮੇਰੀ ਗੱਲ ਸੁਣ ਮੈਂ ਤਾਂ ਦੱਸੋ 1 ਇੰਚ ਨਹੀਂ ਬਾਹਰ ਜੇ ਤੂੰ ਕਹੇ ਮੈਂ ਤਾਂ ਹੁਣ ਗੁੱਤ ਫੜ ਕੇ ਘੜੀਸ ਕੇ ਪੇਕੇ ਛੱਡਣਾ ਜਿਵੇਂ ਤੂੰ ਕਹੇਂਗੇ ਮੈਂ ਤਾਂ ਉਵੇਂ ਕਰਨ ਨੂੰ ਤਿਆਰ ਆਂਗਾ ਨਹੀਂ ਫਿਰ ਐਂ ਕਰ 10 ਛਿੱਤਰ ਤਾਂ ਦੇ ਪੈਂਦੀ ਦੇ ਮਾਰ 10 ਮਾਰ ਇਹਦੇ ਉੱਠਦੀ ਦੇ ਇਹਨੂੰ ਐ ਬਦੀਨ ਕਰ ਕਰਕੇ ਫੇਰ ਕੱਢੀ ਕਰੋ ਫੇਰ ਮੇਰੇ ਤਾਂ ਚਿੱਤ ਨੂੰ ਸ਼ਾਂਤੀ ਆਊਗੀ ਮਾਂ ਰੋਜ਼ ਕੁੱਟਦਾ ਐਡੀ ਢੀਠ ਐਡੀ ਬਸ਼ਰਮਾ ਗੌਲਦੀ ਨਹੀਂ ਕਿਸੇ ਗੱਲ ਨੂੰ ਤਾਂ ਇਹ ਇਹ ਤਾਂ ਕਹਦੇ ਆ ਭਾਈ ਜੀ ਨੇ ਪਤਾ ਨਹੀਂ ਭਰਜਾਈ ਨੇ ਦੇਤਾ ਚੱਕ ਕੇ ਸੂਟ ਜਾਂ 100-150 ਦਾ ਜਲੂਸ ਕੱਢ ਛੱਡਿਆ ਆਪਣੇ ਸਾਰੇ ਘਰ ਦਾ ਵੇ ਪੁੱਛ ਨਾ ਉਹਦੇ ਪਿੱਛੇ ਉਦੋਂ ਮੈਨੂੰ ਤਾਂ ਇੰਨੀ ਬਸ਼ਰਮੀ ਆਉਂਦੀ ਆ ਵੇ ਐਡਾ ਪਾ ਰੱਖਿਆ ਘੱਗਰਾ ਨਾ ਉਹਨੂੰ ਲਾਉਂਦੀ ਐ ਨਾ ਬਦਲਦੀ ਐ ਅਕੇ ਮੇਰੀ ਭਾਬੀ ਨੇ ਦਿੱਤਾ ਵੇ ਉਹੀ ਸੁਸੇ ਦਾ ਨਹੀਂ ਖੜਾ ਛੱਡਦੀ ਵੇ ਚੱਜ ਦੇ ਸੂਟ ਹੀ ਨਹੀਂ ਪਾਉਂਦੀ ਹੈਗੀ ਦੱਸ ਜਮਾ ਮਰਨ ਵਾਲੇ ਕਰਤੇ ਆਪਾਂ ਤਾਂ ਜਮਾ ਮਰਨ ਵਾਲੇ ਨੇ ਅੰਜਲੀ ਉਹ ਸੁਣਦਾ ਨਹੀਂ ਤਾਂ ਤੁਰ ਪਾ ਤੇ ਪੈਰਾਂ 'ਚ ਝਾਂਜਰਾਂ ਪਾਈਆਂ ਨੇ ਹਾਂਜੀ ਹਾਂਜੀ ਤੇ ਮਾਣ ਨਾਲ ਕੀ ਕਰਦੀ ਤੂੰ ਤੇਰੇ ਮੈਂ ਕੀ ਕਰਨਾ ਤੂੰ ਪੁੱਠਾ ਨਹੀਂ ਬੋਲਿਆ ਨਾ ਤੂੰ ਮੈਂ ਬੋਲਿਆ ਇਹਨਾਂ ਨੂੰ ਪੁੱਠਾ ਪੁੱਠਾ ਬੋਲ ਛੱਡ ਤੂੰ ਮੈਨੂੰ ਗੋਡਿਆਂ ਥੱਲੇ ਲੈ ਲੈਂਦੀ ਜੇ ਮੈਂ ਆਪਦੇ ਆਪ ਨੂੰ ਉਹਰਾ ਨਾ ਬਚਾ ਕੇ ਆਉਂਦੀ ਤੂੰ ਤਾਂ ਮੈਨੂੰ ਗੁੱਤ ਫੜ ਕੇ ਥੱਲੇ ਸੁੱਟਣ ਤੱਕ ਜਾਂਦੀ ਸੀ ਕੁੱਟਦੀ ਅੱਜ ਤੂੰ ਮੈਨੂੰ ਰੱਬ ਤੋਂ ਡਰੋ ਮੰਮੀ ਇੰਨਾ ਝੂਠ ਨਹੀਂ ਬੋਲੀਦਾ ਹੁੰਦਾ ਉਮਰ 'ਚ ਵੱਡੇ ਹੋ ਤੁਸੀਂ ਮੇਰੇ ਤੋਂ ਮੈਂ ਤੁਹਾਨੂੰ ਕਦੋਂ ਕੁੱਟਿਆ ਨਾ ਤਾਈਓ ਤੂੰ ਫਿਰ ਉਮਰ ਦੀ ਲਿਹਾਜ਼ ਰੱਖਦੀ ਹੈ ਜੇ ਉਮਰ ਦੀ ਵੱਡੀ ਹੈ ਫਿਰ ਲਿਹਾਜ਼ ਰੱਖ ਲੈ ਜ਼ਰੂਰੀ ਹੈ ਨਾ ਲੜਨਾ ਗੁਲਾਮੀ ਹੱਥ ਪਾਉਣ ਤੱਕ ਇੰਨੀ ਤੋਂ ਹੋਣਾ ਹਰਜੀਤ ਤੁਸੀਂ ਦੇਖਿਆ ਮੈਨੂੰ ਕਦੇ ਇਹਨਾਂ ਦੇ ਹੱਥ ਚੁੱਕਦੇ ਆ ਤੁਸੀਂ ਵੀ ਇਹਨਾਂ ਦੀ ਗੱਮਗਰ ਲੱਗੀ ਜਾਂਦੇ ਹੋ ਉਹ ਸਭ ਜਾਣਦਾ ਮੈਂ ਤੇਰੇ ਚਲਤਰਾ ਜਾਣੂ ਰਹਿਣ ਦੇ ਤੂੰ ਆ ਟੰਗ ਜੇ ਕਰਨ ਨੂੰ ਪਹਿਲਾਂ ਤਾਂ ਮੇਰੀ ਆਵਣ ਪੈਣ ਤੂੰ ਇੱਥੋਂ ਘਰੋਂ ਕਿਹੜਾ ਜਲੁੱਤੀਆਂ ਲਾ ਲਾ ਉਹਨਾਂ ਨੂੰ ਮੈਂ ਕੀ ਕਢਾਉਣੀ ਐ ਅਗਲੀ ਨੂੰ ਹੱਕ ਲਾ ਗਈ ਆਪਦਾ ਘਰ ਵਸਾਉਣਾ ਸੀ ਤਾਂ ਗਈ ਐ ਤੂੰ ਵੀ ਹੱਕ ਲੈ ਲਾ ਤੂੰ ਵੀ ਹੱਕ ਲੈ ਲਾ ਮਾਣੀ ਮੁੱਟੀ ਹਾਂ ਤੇ ਤੁਹਾਨੂੰ ਨਹੀਂ ਆਂਦੀ ਮਾਂ ਪੁੱਤਾਂ ਨੂੰ ਸਾਰੀ ਜ਼ਿੰਦਗੀ ਇਹ ਤਾਂ ਕਿੱਦਾਂ ਪਾਉਂਦੀ ਫਿਰਦੀ ਐ ਉਦੋਂ ਦੀ ਜਦੋਂ ਦੀ ਕੁੜੀ ਗਈ ਐ ਨੱਚਦੀ ਵੀ ਹਾਂ ਬਾਗੀ ਚੰਗਾ ਪਰਾਂ ਰਾਂਦ ਕੱਟ ਗਈ 2 ਰੋਟੀਆਂ ਦੇਣੀਆਂ ਪੈਂਦੀਆਂ ਸੀਗੀਆਂ ਮੰਮੀ ਤੁਹਾਡੀ ਤਾਂ ਜਮਾ ਹੀ ਹੱਦ ਹੋਈ ਪਈ ਐ ਜੇ ਮੈਂ ਕੁੱਟਣ ਵਾਲੀ ਹੁੰਦੀ ਤੁਹਾਡੇ ਤੋਂ ਛਿੱਤਰ ਥੋੜੀ ਖਾਂਦੀ ਮੈਂ ਤੈਨੂੰ ਕਿਹਾ ਕਿਦਾ ਚੁੱਪ ਕਰ ਜਾ ਬੜੀ ਬਕਵਾਸ ਨਾ ਮਾਰ ਆਪਦਾ ਕੰਮ ਕਰ ਲੈ ਜਾ ਕੇ ਉੱਥੇ ਹਰਜੀਤ ਮੈਂ ਸਾਰਾ ਕੰਮ ਕਰਦੀ ਆ ਮੈਂ ਕਦੇ ਕੰਮ ਤੋਂ ਪਿੱਛੇ ਨਹੀਂ ਹਟੀ ਫਿਰ ਵੀ ਮੰਮੀ ਨੂੰ ਬਸ ਐਂ ਹੁੰਦਾਗਾ ਵੀ ਸਾਹ ਕਿਉਂ ਲੈ ਰਹੀ ਆ ਘਰ 'ਚ ਇਹਨੂੰ ਕੱਢ ਦੋ ਕਿਤੋਂ ਓਏ ਹੁੰਦਾ ਤੈਨੂੰ ਐ ਆ ਵੀ ਇਹ ਸਾਹ ਕਿਉਂ ਲੈਂਦੀ ਆ ਵੀ ਇਹਨੂੰ ਮਾਰਦਾ ਮੈਂ ਘਰ ਦੀ ਮੁਖਤਿਆਰੀ ਕਰ ਲਾਂ ਐਂ ਨਹੀਂ ਇਹ ਚੱਲਣੀਆਂ ਮੁਖਤਿਆਰੀਆਂ ਤੇਰੀਆਂ ਮੁਖਤਿਆਰੀਆਂ ਲੈਣੀਆਂ ਹੁੰਦੀਆਂ ਨਾ ਉਹਨੂੰ ਤੁਹਾਨੂੰ ਸਾਰਿਆਂ ਨੂੰ ਘਰੋਂ ਬਾਹਰ ਕੱਢ ਦੂੰ ਤੂੰ ਵਗ ਜਾ ਯਾਰ ਮੈਂ ਜੁੰਡਿਆਂ ਫੜ ਕੇ ਮਾਰ ਦੂੰ ਤੈਨੂੰ ਕਿੱਥੇ ਵਗ ਜੇ ਉਹ ਜੁ
ਪੁੱਤ ਮੇਰੀ ਗੱਲ ਸੁਣ ਲੈ, ਜਿੱਦੇ ਕਦੇ ਤੁਸੀਂ ਨਾ ਕਰੇ ਹੋਏ ਇਹ ਮੈਨੂੰ ਮਾਰੂਗੀ ਗਲ ਗੁੱਠਾ ਦੇ ਕੇ, ਮੇਰੀ ਗੱਲ ਯਾਦ ਰੱਖੀ। ਮਾਂ ਮਾਰਦਾ ਤੂੰ ਛੱਡ ਦੂ ਇਹਨੂੰ, ਮੈਂ ਤਲਾਕ ਕਰਕੇ ਦਿੰਦਾਗਾ ਜੇ ਇਹਦਾ ਵੱਡਾ ਜੂੜ ਦੇਖੀ ਹੋ ਜਿਵੇਂ। ਹਾਂ ਨਹੀਂ ਇਹਦਾ ਹੀਲਾ ਕਰਦੇ ਪੁੱਤ ਕੋਈ। ਹੋਰ ਨਵਜੋਤ, ਤੇਰੇ ਸਹੁਰੇ ਪਰਿਵਾਰ ਚ ਸਾਰੇ ਠੀਕ ਠਾਕ ਸੀ? ਭਾਬੀ ਸਾਰੇ ਠੀਕ ਸੀ, ਅੱਜ ਤਾਂ ਮੈਥੋਂ ਚਾਹ ਹੀ ਨੀ ਚੱਕਿਆ ਜਾਂਦਾ ਵੀ ਮੇਰੀ ਭਰਜਾਈ ਨੇ ਮੈਨੂੰ ਪਹਿਲੀ ਵਾਰੀ ਫੋਨ ਕਰਕੇ ਸੱਦਿਆ। ਲੈ ਚਾਹ ਕਿਤੋਂ ਚੱਕਿਆ ਜਾਣਾ ਸੀ, ਤਾਂ ਹੀ ਤਾਂ ਮੈਂ ਫੋਨ ਲਾਇਆ ਸੀ। ਮੈਂ ਵੀ ਸੋਚਿਆ ਐਨੀ ਜਦੋਂ ਵੀ ਵਿਚਾਰੀ ਆਉਂਦੀ ਆ ਮੈਂ ਲੜ ਪਿੜ ਪੈਂਦੀ ਆ, ਤਾਂ ਹੀ ਮੈਂ ਤੈਨੂੰ ਫੋਨ ਲਾਇਆ ਸੀ, ਮੈਂ ਕਿਹਾ ਉਹਨੂੰ ਖੁਸ਼ੀ ਦੇਖੀ ਕਿੰਨੀ ਹੋਊਗੀ। ਹੋਰ ਭਾਬੀ ਮੈਂ ਤਾਂ ਰੱਬ ਦਾ ਸ਼ੁਕਰ ਕਰਦੀ ਆ ਵੀ ਮੇਰਾ ਪੇਕਾ ਘਰ ਵੀ ਸਵਰਗ ਬਣ ਗਿਆ। ਫਿਕਰ ਨਾ ਕਰ ਜੋਤ, ਹੁਣ ਤੂੰ ਇਹ ਕਰਤਾ ਨਾ ਸਦਾ ਵਾਸਤੇ ਸਵਰਗ ਰਹੂਗਾ, ਤਾਂ ਹੀ ਤੇਰੇ ਵੀਰੇ ਨੂੰ ਮੈਂ ਆਖਿਆ ਸੀਗਾ, ਮੈਂ ਦੇਖੀ ਸਹੀ ਜੋਤ ਨੇ ਤਾਂ ਪੈਰ ਜੁੱਤੀ ਨੀ ਪਾਉਣੀ, ਭੱਜੀ ਆਊਗੀ। ਹੋਰ ਮੈਂ ਤਾਂ ਕੰਮ ਕਰਦੀ ਉਮੀ ਛੱਡ ਕੇ ਭੱਜਾਈ, ਮੈਂ ਕਿਹਾ ਤਾਂ ਜਾਣੀ ਆ। ਸਹੀ ਗੱਲ ਹੈ, ਪਤਾ ਕੀ ਹੈ ਜਦੋਂ ਆਨੰਦ ਭਰਜਾਈ ਰਲ ਕੇ ਬਹਿ ਜਾਣ ਨਾ ਘਰ ਤਾਂ ਆਟੋਮੈਟਿਕਲੀ ਸਵਰਗ ਬਣ ਜਾਂਦਾ। ਲੈ ਮੈਂ ਵੀ ਕਮਲੀ ਆ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਐ ਨੀ ਵੀ ਤੈਨੂੰ ਚਾਹ ਤਾਂ ਬਣਾ ਦਾ। ਚੱਲ ਕੋਈ ਨੀ ਭਾਬੀ ਚਾਹ ਤਾਂ ਬਣਾ ਦੀ, ਤੇ ਬੇਬੇ ਕਿੱਥੇ ਆ? ਲੈ ਬੇਬੇ ਨੇ ਤੈਨੂੰ ਫੋਨ ਹੀ ਨੀ ਕੀਤਾ? ਨਾ ਬੇਬੇ ਨਾਲ ਮੇਰੀ ਗੱਲ ਨੀ ਹੋਈ, ਵੀਰੇ ਨਾਲ ਹੋਈ ਸੀ। ਲੈ ਬੇਬੇ ਨੂੰ ਵੀ ਚਾਹ ਨੀ ਚੱਕਿਆ ਗਾ ਜਦੋਂ ਮੈਂ ਆ ਗਈ ਸੀ, ਉਹ ਤਾਂ ਕੱਲ ਜਦੋਂ ਮੈਂ ਆਈ ਨਾਲ ਦੀ ਨਾ ਕਹਿੰਦੀ ਮੈਂ ਤਾਂ ਟਿਕਟ ਬੁੱਕ ਕਰਾ ਕੇ ਆਉਣੀ, ਅੱਜ ਸਵੇਰੇ ਮਣੀਕਰਨ ਸਾਹਿਬ ਨੂੰ ਵਾਗੀ। ਚੱਲ ਵਧੀਆ, ਉਹਨੂੰ ਵੀ ਚਾਹ ਹੋ ਗਿਆ ਨਾ ਵੀ ਮੇਰਾ ਘਰ ਵਧੀਆ ਵਸ ਗਿਆ। ਸਹੀ ਗੱਲ ਹੈਗਾ, ਮਾਂ ਨੇ ਆਖਿਆ ਕਹਿੰਦੀ ਚੱਲ ਮੇਰੀ ਤਾਂ ਰੱਬ ਨੇ ਘਰੇ ਬੈਠੀ ਦੀ ਸੁਣ ਲਈ, ਉਹ ਤਾਂ ਅੱਜ ਸਵੇਰੇ ਵਾਗੀ ਸੀ, ਤਾਂ ਹੀ ਫਿਰ ਮੈਂ ਤੈਨੂੰ ਫੋਨ ਕੀਤਾ ਸੀ। ਚੱਲ ਬਾਕੀ ਗੱਲਾਂ ਆਪਾਂ ਫੇਰ ਕਰਦੇ ਆ, ਮੈਂ ਤੇਰੇ ਵਾਸਤੇ ਘੁੱਟ ਚਾਹ ਦੀ ਬਣਾ ਕੇ ਲਿਆਉਣੀ ਆ, ਇੱਥੇ ਤਾਂ ਬਾਹਲਾ ਟਾਈਮ ਲੱਗ ਗਈ, ਚੁੱਲ੍ਹੇ ਤੇ ਗੈਸ ਤੇ ਲਿਆਉਣੀ ਆ ਬਣਾ ਕੇ। ਚੱਲ ਕੋਈ ਨੀ ਭਾਬੀ, ਤੂੰ ਬੈਠ। ਚੰਗਾ ਲੈ ਕਿਹੜੀ ਚਾਹ, ਇੱਥੇ ਤਾਂ ਸਾਰਾ ਤਾਣਾ ਬਾਣਾ ਹੀ ਉਲਝ ਗਿਆ, ਅੱਗੇ ਤਾਂ ਭਾਬੀ ਦੇ ਕਲੇਸ਼ ਦੇ ਵਿੱਚ ਮੇਰਾ ਫਾਇਦਾ ਹੋ ਜਾਂਦਾ ਸੀ, ਮਾਂ ਤੋਂ ਕਦੇ 10,000 ਕਦੇ 5,000 ਮਿਲ ਹੀ ਜਾਂਦਾ ਸੀ, ਹੁਣ ਤਾਂ ਭਾਬੀ ਨੇ ਸਾਰਾ ਕੰਮ ਹੀ ਠੱਪ ਕਰਤਾ, ਕਾਹਦੀ ਸੁਧਰ ਗਈ ਇਹ ਸਕੀਮ, ਤਾਂ ਕੋਈ ਲਾਉਣੀ ਪਊ, ਐਂ ਤਾਂ ਨੀ ਗੱਲ ਬਣਦੀ। ਨੀ ਭੈਣੇ ਲੈ ਮੈਂ ਹੁਣ ਚੱਲਦੀ ਆਂ, ਮੇਰਾ ਬੱਸ ਦਾ ਹੋ ਰਿਹਾ ਟਾਈਮ। ਨੀ ਭਾਬੀ ਤੇਰੇ ਕਰਕੇ ਤਾਂ ਮੈਂ ਦਾਲ ਕਰੀ ਸੀ, ਦੋ ਰੋਟੀਆਂ ਖਾ ਜੀ, ਤੜਕੇ ਤੜਕੇ ਕਿੱਥੇ ਜਾਏਂਗੀ, ਭੁੱਖੇ ਢਿੱਡ ਭੜੀਏ। ਨੀ ਕੋਈ ਨਾ, ਮੇਰੇ ਵੰਡੇ ਦੀਆਂ ਦੋ ਤੂੰ ਖਾ ਲਈ, ਨਾਲੇ ਮੇਰੀ ਗੱਲ ਸੁਣ, ਉਹ ਤੇਰੇ ਵਾਲਾ ਮਾਈਆ ਮਾਊ ਜਾ ਹਾਲ ਤੱਕ ਨੀ ਘਰੇ ਵੜਿਆ, ਜਦੋਂ ਮੈਂ ਬਾਗੀ ਉਹਨੂੰ ਪਤਾ ਲੱਗ ਜਾਣਾ ਨਾਲ ਦੀ ਨਾਲ ਘਰੇ ਟੱਪੂਗਾ। ਨੀ ਉਹ ਤਾਂ ਤੇਰੇ ਕਰਕੇ ਡਰਦਾ ਹੀ ਨੀ ਆਇਆ ਭੜੀਏ, ਨਹੀਂ ਤਾਂ ਉਹ ਆ ਜਾਂਦਾ, ਉਹ ਤਾਂ ਰਾਤ ਕਿੱਥੇ ਰਹਿੰਦਾ ਸੀ ਖੇਤ। ਇੱਕ ਗੱਲ ਤਾਂ ਹੈਗੀ ਤੇਰੇ ਪੇਕੇ ਨੇ ਦਫਕਾ ਬਹੁਤਾ ਦੇਖ ਲੈ, ਮਾਂ ਦਾ ਪੁੱਤ ਘਰੇ ਨੀ ਵੜਿਆ ਹੁਣ ਤੱਕ, ਡਰਦਾ ਹੀ ਨੀ ਆਇਆ, ਆਉਣ ਆ ਜਾਊਗਾ ਜਦੋਂ ਤੂੰ ਬਾਗੀ। ਚੱਲ ਆ ਜਾਣ ਦੇ, ਕੀ ਮੂੰਹ ਲੱਗਣਾ ਇਹ ਬੰਦੇ ਦੇ, ਮੈਂ ਤੇਰੇ ਕਾਗਜ਼ ਪੱਤਰ ਨਾ ਸਾਰੇ ਤਿਆਰ ਕਰਾ ਕੇ ਰੱਖੂਗੀ, ਬਸ ਜਦੋਂ ਮੈਂ ਤੈਨੂੰ ਫੋਨ ਘੁਮਾਤਾ ਉਸੇ ਟਾਈਮ ਆ ਜੀ। ਹਾਂ ਭਾਬੀ ਮੈਂ ਤਾਂ ਮਿੰਟ ਮਾਰੂੰਗੀ, ਮੈਂ ਨਾ ਤਾਂ ਕਿਸੇ ਨਾਲ ਲੜਾਂ, ਮੈਂ ਹੀ ਮਿੱਠੀ ਪਿਆਰੀ ਹੋ ਕੇ ਰਹੂੰਗੀ ਜਿੰਨਾ ਚਿਰ ਮੇਰੇ ਨਾਲ। ਹਾਂ ਹਾਂ ਮਿੱਠ ਤਾਂ ਰੱਖ ਜਵਾਨ ਚੋਂ, ਨਾਲ ਤਾਂ ਤੇਰੀ ਨੰਦ ਨਾਲ ਮਿੱਠੀ ਰਹਿ, ਨਾਲ ਇਹਦੇ ਨਾਲ ਮਿੱਠੀ ਰਹਿ, ਕੁਛ ਨੀ ਵਿਗੜਦਾ ਹੈਗਾ। ਚੱਲ ਚੰਗਾ, ਚੱਲ ਠੀਕ ਆ ਮੈਂ ਜਾਂਦੀ ਹਾਂ ਫਿਰ। ਹੈ ਮੈਨੂੰ ਤਾਂ ਐਸੀ ਖਾ ਜਾਂਦੀ ਦੋ, ਕੋਈ ਨਾ ਕੋਈ ਨਾ ਫਿਰ ਦੇਖਾਂਗੇ, ਕਦੇ ਮਾਰ ਕੇ ਜਾਊਂਗੀ ਗੇੜਾ ਕਦੇ ਖੁੱਲ੍ਹੇ ਟਾਈਮ ਚ। ਆ ਜਾ ਲੈ ਦੇਖ ਲੈ ਕਿਹੜੇ ਬੇੜੇ ਦੀ ਬੜੀ ਆ, ਉੱਥੇ ਚੁੱਲ੍ਹੇ ਚ ਸਿਰ ਦੇ ਹੀ ਬੈਠੀ ਆ, ਨੀ ਅੱਗ ਲਾ ਦੇ ਚਾਹ ਦੀ ਘੁੱਟ ਲਿਆ ਦੇ, ਕਿਹੜੇ ਬੇੜੇ ਦੀ ਬੈਠੀ ਆ ਮੈਂ। ਆ ਗਈ ਮੰਮੀ, ਆ ਗਈ ਮੰਮੀ, ਆ ਜਾ ਹੁਣ। ਹਲੋ ਚਾਹ ਪਾਈ ਆਂਦੀ ਸੀਗੀ, ਟਾਈਮ ਲੱਗ ਗਿਆ ਥੋੜਾ। ਇੰਨਾ ਚਿਰ ਹੁੰਦਾ ਹੈਗਾ, ਅੱਧਾ ਘੰਟਾ ਹੋ ਗਿਆ ਤੈਨੂੰ, ਦੋ ਘੁੱਟਾਂ ਤਾਂ ਚਾਹ ਦੀਆਂ ਬਾਲਣੀਆਂ ਸੀਗੀਆਂ। ਕੀ ਲੈਣੀ ਇਹ ਚਾਹ? ਚਾਹ ਤੇਰੇ ਜਾਂਦਿਆਂ ਦਾ ਸਿਰ ਹੈ। ਕੀ ਹੋ ਗਿਆ ਹੁਣ? ਨਾ ਤਾਂ ਇਹ ਚ ਮਿੱਠਾ ਹੈ, ਨਾ ਇਹ ਚ ਪੱਤੀ ਹੈ, ਨੀ ਜੈ ਵੱਡੀ ਹੈਗੀ ਨਾਲ ਤਾਂ ਮੈਨੂੰ ਕੱਚੀ ਲੱਸੀ ਕਰਕੇ ਲਿਆ ਦਿੰਦੀ, ਇਹਦਾ ਮੈਂ ਕੀ ਫੂਕਾ, ਕੀ ਪੀਵਾਂ, ਮਚਾਵਾਂ ਇਹਨੂੰ ਮੈਂ। ਚੱਕ ਫੜ ਅਗਲਾ। ਮੰਮੀ ਐਵੇਂ ਅੰਨ ਦਾ ਨਰਾਦਰ ਥੋੜੀ ਕਰੀਦਾ ਹੁੰਦਾ ਹੈਗਾ। ਨੀ ਤੂੰ ਮੈਨੂੰ ਮੱਤਾਂ ਨਾ ਦੇ, ਨੀ ਮੈਂ ਤੇਰੀ ਗੁੱਤਨੀ ਚ ਮਾਰੂ ਇੱਕ ਚਪੇੜ, ਆਪ ਤਾਂ ਦੇਖ ਕਿਵੇਂ ਹੋਈ ਆ, ਸਾਨ ਵਰਗੀ ਹੋਈ ਪਈ ਆ, ਖਾ ਖਾ ਜਾਏ ਵੱਡੀ, ਮੈਨੂੰ ਕੱਚੀ ਲੱਸੀ ਕਰਕੇ ਪਿਆ ਦਿੰਦੀ ਆ ਬਾਈ ਤਲਾ, ਨਾ ਤਾਂ ਉਹਦੇ ਵਿੱਚ ਮਿੱਠਾ ਫੂਕਦੀ ਆ, ਨਾ ਉਹਦੇ ਵਿੱਚ ਪੱਤੀ ਪਾਉਂਦੀ ਹੈਗੀ। ਅੱਜ ਤੁਹਾਨੂੰ ਮੇਰੀ ਚਾਹ ਕੱਚੀ ਲੱਸੀ ਲੱਗਦੀ ਹੈ, ਜਦੋਂ ਵਿਆਹ ਕੇ ਲਿਆਏ ਸੀ ਉਦੋਂ ਨੀ ਦਿੰਦਾ ਸੀਗਾ। ਨੀ ਤੂੰ ਉਦੇ ਦੀ ਐਂ ਕਰਦੀ ਹੈ, ਤੈਨੂੰ ਤਾਂ ਲੱਖਣ ਤਾਂ ਕਾਸੇ ਦਾ ਨਹੀਂ ਦਿੱਤਾ, ਆ ਬੋਲਣ ਦਾ ਡੰਡਾ ਏਦਾਂ ਲੱਗਿਆ ਨਾ ਜਿਹੜਾ ਆਹੀ ਲੱਗਿਆ ਬਸ ਤੇਰੇ, ਹੋਰ ਨੀ ਤੈਨੂੰ ਚੱਜ ਹੈਗਾ ਕਾਸੇ ਦਾ। ਮੰਮੀ ਤੁਸੀਂ ਤਾਂ ਮੇਰੇ ਬਦਲੇ ਲੈ ਰੱਖੇ ਨੇ, ਪਤਾ ਨੀ ਕਿਸ ਗੱਲੋਂ ਮੇਰੇ ਨਾਲ ਗੁੱਸੇ ਹੋ। ਕੀ ਬਦਲੇ ਲੈ ਲੈ? ਸੌਦਾ ਹੈ, 10 ਦਿਨ ਨੀ ਚੱਲਣ ਦਿੰਦੀ, ਰਿਫਾਇੰਡ ਐਂ ਅਲਟਾਊ ਢੋਲੀ, ਐਂ ਅਲਟਾਊ ਢੋਲੀ, ਉਹ ਸਵਾਦ ਤਨ ਪੁੱਤੇ ਦਾ ਉਈ ਨੀ ਬਣਦਾ, ਜੋ ਦੇਸ਼ ਦਾ ਤੇਲ ਹੀ ਤੇਲ ਕਰ ਦਿੰਦੇ ਆ, ਸਰਫ ਹੈ ਉਹ ਲੱਪਾਂ ਨਾਲ ਸਿੱਟੂ, ਮੇਰੇ ਕੱਪੜੇ ਅੱਗ ਲਾਊ ਮੈਂ ਉੱਚ ਧੋਊਗੀ ਮਗਰੋਂ। ਲੈ ਮੰਮੀ ਮੈਨੂੰ ਕੀ ਲੋੜ ਹੈ ਇਹ ਜਿਹਾ ਕੁਛ ਕਰਨ ਦੀ, ਮੇਰਾ ਵੀ ਘਰ ਹੈ ਇਹ, ਮੈਂ ਵੀ ਸਰਫੇ ਨਾਲ ਹੀ ਚੱਲਦੀ ਹਾਂ। ਨਹੀਂ ਨਹੀਂ ਚੱਲਦੀ ਤੂੰ ਸਰਫੇ ਨਾਲ, ਸਰਫੇ ਨਾਲ ਚੱਲਣ ਤਾਂ ਤੈਨੂੰ ਮੈਂ ਸਿਖਾਉਂਗੀ, ਤੂੰ ਯਾਦ ਰੱਖੀ ਮੇਰੀ ਗੱਲ। ਮੰਮੀ ਮੈਨੂੰ ਪਤਾ ਜਦੋਂ ਬਾਪੂ ਜੀ ਘਰ ਨੀ ਨਾ ਹੁੰਦੇ ਤੁਸੀਂ ਉਹਦੀ ਇਹ ਵੈਤਾ ਕਰਨੀਆਂ ਹੁੰਦੀਆਂ ਨੇ। ਕਿਉਂ ਬਾਪੂ ਤੇਰਾ ਡੀਸੀ ਲੱਗਿਆ ਮੇਰੇ ਤੇ, ਕੋਈ ਨਾ ਆ 2 ਘੰਟਿਆਂ ਨੂੰ ਬਾਪੂ ਵੀ ਆਜੂ ਭੋਗ ਤੇ ਗਏ, ਚਲਾ ਦੀ ਕਿਹੜੀ ਡਾਂਗ ਚਲਾਉਣੀ ਆ ਤੂੰ ਮੇਰੇ ਤੇ। ਚੰਗਾ ਮੰਮੀ ਸ਼ਰਮ ਕਰ ਲਓ, ਮੈਨੂੰ ਪਤਾ ਤੁਸੀਂ ਨਹੀਂ ਜਰਦੇ ਮੈਨੂੰ, ਪਰ ਇਹਦਾ ਮਤਲਬ ਇਹ
ਮਾੜੀ ਮਾੜੀ ਗੱਲ ਪਿੱਛੇ ਨਿੱਤ ਨਵਾਂ ਕਲੇਸ਼ ਪਾਉਣਾਗਾ। ਨਿੱਤ ਨਵਾਂ ਕਲੇਸ਼ ਨਹੀਂ ਮੈਂ ਪਾਉਂਦੀ, ਮੈਨੂੰ ਹਰਖ ਨਾ ਚੜਾ, ਮੈਂ ਤੇਰੀ ਗੁੱਤਨੀ ਚ ਇਹੋ ਜਿਹਾ ਮਾਰੂੰਗਾ, ਉੱਥੇ ਡਿੱਗੇਗੀ ਜਾ ਕੇ। ਅੱਗੇ ਬੜਾ ਬਖਸ਼ਿਆ ਮੈਨੂੰ, ਅੱਗੇ ਤਾਂ ਮੇਰੀ ਆਰਤੀ ਤਾਰ ਦਿਓ ਨਾ, ਜਿਵੇਂ ਕੁੱਟਿਆ ਹੀ ਨਹੀਂ ਕਰਦੇ। ਤੂੰ ਆਰਤੀ ਤਾਰ ਨਾਲੀ ਲਿਆ, ਥਾਲੀ ਤਾਂ ਆਰਤੀ ਕੋਈ ਤਾਰ ਲੈਣੀ ਆ ਤੇਰੀ, ਬੋਲਦੀ ਦੇਖ ਕੇ ਮੈਂ ਹੈਗੀ ਨੀ। ਜਿੰਨਾ ਚਿਰ ਮੈਂ ਤੈਨੂੰ ਘਰੋਂ ਨੀ ਨਾ ਕਢਵਾਉਂਦੀ, ਮੈਨੂੰ ਚੈਨ ਨੀ ਆਉਂਦੀ। ਜਿਹੜੇ ਹਿਸਾਬ ਨਾਲ ਤਾਂ ਮੇਰੀ ਕੁੜੀ ਕਰੇ ਘਰੋਂ ਕਢਵਾਈ ਹੈ ਨਾ, ਮੇਰੇ ਕਾਲਜ ਤੇ ਅੱਗ ਲੱਗੀ ਪਈ ਹੈ, ਸਾਰਿਆਂ ਦੇ ਸਿਰ ਚ ਪਾ ਰੱਖਿਆ ਕੁਛ, ਸਾਰੇ ਆਪਦੇ ਕਨੀ ਕਰ ਰੱਖੇ ਨੇ। ਮੰਮੀ ਕਿਸੇ ਦੇ ਵਹਿਮ ਦਾ ਇਲਾਜ ਨਹੀਂ ਹੁੰਦਾ, ਤੇ ਤੁਹਾਡੀ ਗੱਲ ਵੀ ਉਹੀ ਹੈ। ਹੁਣ ਤੁਸੀਂ ਜੋ ਸੋਚਣਾ ਮੇਰੇ ਬਾਰੇ ਉਹ ਸੋਚੋ, ਮੈਂ ਆਪਦੇ ਵੱਲੋਂ ਚੰਗਾ ਹੀ ਕੀਤਾ। ਬਾਹਲਾ ਚੰਗਾ ਕੀਤਾ, ਮੇਰੀ ਜਵਾਕੜੀ ਨੇ ਫੋਨ ਤੇ ਗੱਲ ਵੀ ਨਹੀਂ ਕੀਤੀ, ਖੜਾ ਉਹਨੂੰ ਕੀ ਕਹਿ ਕੇ ਤੋਇਆ? ਕੁਛ ਨਹੀਂ ਤੋੜਿਆ, ਅਗਲੀ ਆਪਦੇ ਘਰੇ ਰਸਦੀ ਵਸਦੀ ਹੈ, ਤੁਹਾਡੇ ਤਾਂ ਹੁਣ ਉਹ ਵੀ ਨਜ਼ਰ ਹੀ ਜਾਂਦੀ। ਅੱਗੇ ਕਿਹੜਾ ਰਸਦੀ ਵਸਦੀ ਨਹੀਂ ਸੀ, ਅੱਜ ਉਹ ਵਾਲੇ ਚੰਗੇ ਹੋ ਗਏ, ਨਾਲੇ ਤੂੰ ਚੰਗੀ ਹੋ ਗਈ। ਚੰਗਾ ਮੰਮੀ, ਮੇਰੇ ਤੋਂ ਮੈਂ ਤੁਹਾਡੇ ਨਾਲ ਬਾਲੀਆਂ ਗੱਲਾਂ ਤਾਂ ਵਸਦੀਆਂ ਨੇ। ਕੰਮ ਕਰ ਲੈ ਤੁਰ ਜਾ। ਉਹ ਦੇਖੀ ਭਾਂਡੇ ਦੇਖ ਲੈ ਕਿਵੇਂ ਖਿੰਡੇ ਪਏ ਨੇ, ਨੇਰੀ ਨਾਲ ਗਲਾਸ ਐ ਰੁੜੀ ਜਾਂਦੇ ਨੇ, ਉਹਨਾਂ ਨੂੰ ਅੱਗ ਲਾ ਲੈ, ਮਾਜਰਾ ਇਕੱਠੇ ਕਰ ਲੈ, ਮਚਾ ਲੈ, ਆ ਲਿਪਾ ਪੋਚੀ ਘੱਟ ਕਰ ਲਿਆ ਕਰ, ਚਾਹ ਦੁੱਧ ਚ ਪੱਤੀ ਪਾ ਕੇ ਲਿਆਵੇ, ਨਹੀਂ ਗਿੱਟੇ ਤੋੜ ਦੂੰ। ਦੇਖ ਕਿਵੇਂ ਫਿਰਦੀ ਆ, ਬਲਾਕਾਂ ਮਾਰਦੀ। ਹੁਣ ਮਾਂ ਕੀ ਗੱਲ ਹੋ ਗਈ, ਕਿਉਂ ਬੜਬੜ ਕਰੀ ਜਾਂਦੀ ਆ? ਦੇਖੀ ਜੰਮਦਿਆਂ ਨੂੰ ਰੋਵੇ ਮਾਂ, ਮਾਂ ਤਾਂ ਮਰ ਜੇ ਸੋਡੇ ਚੋਂ, ਫਿਰ ਖਹਿੜਾ ਛੁੱਟ ਜੇ, ਨਾਲੇ ਤੁਸੀਂ ਸੌਖੇ ਹੋ ਜਾਓ। ਆ ਚਾਹ ਲਿਆ ਕੇ ਦਿੱਤੀ ਡਬਕਰ ਪਾਣੀ, ਅੱਗ ਲਾਤੀ ਮੈਂ ਤਾਂ ਡੋਲਤੀ, ਕੱਚੀ ਲੱਸੀ ਵਰਗੀ, ਨਾ ਉਹ ਚ ਮਿੱਠਾ ਨਾ ਉਹ ਚ ਪੱਤੀ, ਮੈਂ ਪਾਣੀ ਚ ਦੁੱਧ ਦੀ ਘੁੱਟ ਸੁੱਟ ਲਈ। ਮਾਂ ਫਿਰ ਮੈਂ ਦੱਸ ਕੀ ਕਰਾਂ, ਤੂੰ ਆਪ ਬਣਾ ਲਿਆ ਕਰ ਘੁੱਟ ਚਾਹ ਦੀ। ਕੀ ਕਰਾਂ ਮੈਂ ਇਹਨੂੰ 2500 ਦੇ ਭਾਅ ਦੀ ਕਣਕ ਐਵੇਂ ਖਵਾਵਾਂ, ਜੇ ਮੈਂ ਆਪ ਹੀ ਸਾਰਾ ਕੁਝ ਕਰਨਾ ਹੋਵੇ, ਕਿਉਂ ਲਿਆਂਦੀ ਸੀ ਫਿਰ ਮੈਂ ਇਹ? ਮਾਂ ਹੁਣ ਤਾਂ ਇਹ ਕਿੰਨੀ ਕਣਕ ਆ ਜੂਗੀ, ਮੈਂ ਤਾਂ ਤੇਰਾ ਖਿਹੜਾ ਛਡਾਉਣ ਨੂੰ ਫਿਰਦਾ, ਤੋ ਨਾਲੇ ਸੱਪ ਮਰ ਜੂ, ਨਾਲੇ ਸੋਟੀਆਂ ਟੁੱਟਣੀ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਬੇਹਰਜੀਤ ਬਿਆ ਸੱਪ ਸੋਟੀਆਂ ਦੇ ਪਖਾਣੇ ਨਾ ਪਾ ਪੁੱਤ, ਮੈਨੂੰ ਸਿੱਧਾ ਸਿੱਧਾ ਐਂ ਦੱਸ ਵੀ ਉਹ ਤੋਂ ਕਲੈਣੀ ਤੋਂ ਖਿਹੜਾ ਕਿਵੇਂ ਛੁੱਟੂਗਾ? ਮਾਂ ਮੈਂ ਤਾਂ ਦੱਸਦੇ ਕਿਹੜੇ ਹਿਸਾਬ ਨਾਲ ਗੱਲ ਕਰਾਂ ਤੇਰੇ ਨਾਲ? ਲੈ ਓਕੇ ਮਾਂ, ਕਿਹੜੇ ਹਿਸਾਬ ਨਾਲ ਗੱਲ ਕਰਾਂ ਬੇ, ਤੂੰ ਮੈਨੂੰ ਗੱਲ ਦੱਸ, ਗੱਲ ਕੀ ਆ, ਉਈ ਪਾਈ ਜਾਂਦਾ ਬਾਜ਼ਾਰ ਤਾਂਗੀਆਂ। ਲੈ ਗੱਲ ਤਾਂ ਮਾਂ ਦੱਸ, ਨਾ ਖਿਹੜਾ ਦੇ ਤੋਂ ਛੇਤੀ ਛੁੱਟ ਜੂਗਾ। ਮੈਨੂੰ ਫੇਸਬੁੱਕ ਤੇ ਇੱਕ ਕੁੜੀ ਮਿਲੀ ਆ, ਉਹਨਾਂ ਨਾਲ ਮੇਰੀ ਗੱਲ, ਉਹਨੂੰ 7 ਬੈਂਡ ਆਏ ਹੋਏ ਨੇ। ਅੱਛਾ, ਤੇ ਉਹ ਬਾਹਰ ਜਾਣਾ ਚਾਹੁੰਦੀ ਆ, ਨਾਲੇ ਆਪਾਂ ਦੋਨੇ ਮਾਂ ਪੁੱਤ ਮਗਰੀ ਭੱਜਾਂਗੇ ਉਹਦੇ, ਉਹ ਨਾਲ ਵਿਆਹ ਕਰਵਾ ਲੈਣਾ ਮੈਂ। ਫਿਰ ਪੁੱਛਦਾ ਕਿਹਨੂੰ ਐ, ਚੁੱਪ ਕਰਕੇ ਵਿਆਹ ਕਰਾਉਣ ਦੀ ਕਰ, ਚੁੱਪ ਕਰਕੇ ਚੜ ਜਾ ਜਹਾਜ਼ ਮਗਰੀ ਮਾਂ ਨੂੰ ਲੈ ਜੀ। ਮਾਂ ਐ ਤਾਂ ਮੈਨੂੰ ਵੀ ਪਤਾ, ਤੈਨੂੰ ਲੈ ਜੂ, ਤੈਨੂੰ ਛੱਡ ਕੇ ਥੋੜੀ ਜਾਊਂਗਾ, ਗੱਲ ਕਰ, ਰੁਪਈਏ ਲਾਉਣੇ ਪੈਣਗੇ, ਉਹ ਗਰੀਬ ਘਰੋਂ ਆਗੀ, ਹੁਣ ਰੌਲਾ ਤਾਂ ਬਾਪੂ ਦਾ ਗਾ, ਰੁਪਈਏ ਕਿੱਥੋਂ ਲਾ ਦਾਂਗੇ, ਜ਼ਮੀਨ ਸਾਰੀ ਬਾਪੂ ਨਾਲ ਗੀ। ਹਾਂ ਵੀ ਸਿਆਪਾ ਹੀ ਐ ਵਿਆਹ ਤਾਂ, ਮੈਂ ਸੋਚਿਆ ਹੀ ਨਹੀਂ ਹੈਗਾ ਰੁਪਈਏ ਕਿੱਥੋਂ ਲਿਆਵਾਂਗੇ। ਉਹੀ ਤਾਂ ਗੱਲ ਆਈ ਤਾਂ ਮੈਂ ਗੱਲ ਕਰਦਾਂਗਾ, ਹੁਣ ਬਾਪੂ ਬਰਾਉਣਾ ਪਊਗਾ, ਉਦੋਂ ਤੈਨੂੰ ਨਹੀਂ ਆਣੀ ਸੀ ਵੀ 2-4 ਕਿੱਲੇ ਤੂੰ ਨਾ ਕਰਵਾ ਲੈਂਦੀ ਆਪਦੇ। ਬੇ ਮੇਰੇ ਨਾਂ ਕਿੱਥੇ ਕਰਾਉਂਦਾ ਉਹ, ਮੇਰੇ ਨਾਂ ਤਾਂ ਉਰਾ ਨਹੀਂ ਕਰਾਇਆ ਉਹਨੇ, ਹਿਸ਼ਿਆਰ ਬਥੇਰਾ ਬਾਪੂ ਤੇਰਾ, ਐਂ ਬਾਪੂ ਗੱਲਾਂ ਚ ਆਉਣ ਵਾਲਾ ਨਹੀਂ। ਪਰ ਇੱਕ ਗੱਲ ਐ ਹਰਜੀਤ, ਗੱਲਾਂ ਚ ਤਾਂ ਪੁੱਤ ਉਹ ਲਿਆਉਣਾ ਪਊ ਬੜਿਆ ਪੜੋ ਕੇ। ਹੁਣ ਇਹੀ ਤਾਂ ਮੈਂ ਸੋਚੀ ਜਾਂਦਾਗਾ, ਹੁਣ ਆਪਾਂ ਤੁਹਾਨੂੰ ਜਮਾਂ ਗੱਲਾਂ ਹਲਕੇ ਕੁੱਤੇ ਵਾਂਗੂ ਪੈਂਦੇ ਆ। ਫਿਰ ਤਾਂ ਐਂ ਨਾ ਰੁਪਈਏ ਵੀ ਵਾਲੇ ਲੱਗਣਗੇ, ਜੇ ਤਾਂ ਕੋਈ 20-50 ਹਜ਼ਾਰ ਦੀ ਗੱਲ ਹੋਵੇ, ਇਹੀ ਧਮਾਤੜ ਵਰਗੀ ਗੋਜੀ ਕਰਕੇ ਵੀ ਦੇ ਦੇ, ਇਹ ਤਾਂ ਫਿਰ 15-20 ਲੱਖ ਦੀ ਗੱਲ ਐ ਭਾਈ। ਤੇ ਹੋਰ ਹੁਣ 20 ਲੱਖ ਰੁਪਏ ਤਾਂ ਲੱਗੂ ਮਾਂ। ਹਾਂ ਨਾਲੇ ਮੇਰੀ ਗੱਲ ਸੁਣ, ਇਹਨੂੰ ਨਾ ਸੁਣ ਜੇ ਕਿਤੇ, ਜੇ ਇਹਨੂੰ ਸੁਣ ਗਿਆ ਸਾਰੇ ਪਲਾਨ ਦੀ ਜੜ ਵੱਢ ਕੇ ਰੱਖ ਦੂਗੀ। ਤੇ ਭੌਂਕਦੀ ਫਿਰਨਦੇ, ਇਹ ਤਾਂ ਆਪੀ ਤੇਰਾ ਵਿਆਹ ਹੋ ਜੇ, ਇਹ ਤਾਂ ਆਪੀ ਫਿਰਦੀ ਰਹੂ ਭੌਂਕਦੀ, ਅਸਲ ਤਾਂ ਭੱਜ ਜੂਗੀ, ਫਿਰ ਇਹਨੇ ਖੜਨਾ ਹੀ ਕੀ ਐ। ਚਲੋ ਕੇਰਾ ਵਿਆਹ ਵਿਹੂ ਹੋ ਗਿਆ, ਉਹਦਾ ਬੀਜਾ ਬੂਜਾ ਲੱਗ ਗਿਆ, ਆਪੇ ਲੱਤ ਮਾਰ ਕੇ ਕੱਢਦਾਂਗੇ, ਆਪੇ ਤੋਂ ਹੀ ਕਰਾਉਣਾਗਾ। ਕੋਈ ਨਾ ਸੋਚ ਨਾ ਕਰ, ਮੈਂ ਕੋਈ ਨਾ ਕੋਈ ਹੀਲਾ ਵਸੀਲਾ ਕਰੂੰਗੀ ਤੇਰਾ, ਪਰ ਤੂੰ ਉਹ ਕੁੜੀ ਨਾਲ ਗੱਲਬਾਤ ਕਰਕੇ ਰੱਖ, ਉਹਦੇ ਮਾਂ ਪਿਓ ਨਾਲ ਗੱਲਬਾਤ ਕਰਕੇ ਰੱਖ। ਬੀਬੀ ਉਹਦੇ ਮਾਂ ਪਿਓ ਨਾਲ ਮੈਂ ਗੱਲਬਾਤ ਕਰੀ ਬੈਠਾਂਗਾ, ਗਰੀਬ ਕਰੋ, ਉਹਨਾਂ ਤਾਂ ਕੁਛ ਨਹੀਂ ਚਾਹੀਦਾ, ਕਹਿੰਦੇ 20 ਰੁਪਏ ਲਾ ਦੋਗੇ ਤਾਂ ਬਾਹਰ ਵਗ ਜੂ, ਨਹੀਂ ਭੇਜ ਤਾਂ ਊਂ ਵਿਆਹ ਕਰ ਦਾਂਗੇ ਤੁਹਾਡੇ ਨਾਲ। ਚੱਲ ਕੋਈ ਨਾ, ਹੁਣ ਤੂੰ ਬਾਪੂ ਦੀ ਸਕੀਮ ਲੜਾ ਲਾ, ਬਸ ਜਿਵੇਂ ਲੜਦੀ। ਕੋਈ ਨਾ ਮੈਂ ਸਕੀਮ ਲੜਾਉਣੀ ਆ, ਚਿੰਤਾ ਨਾ ਕਰ, ਆਊਗਾ 2-3 ਘੰਟਿਆਂ ਨੂੰ ਆਜੂ ਤੇਰਾ ਪਿਓ, ਭੋਗ ਤੇ ਗਿਆ ਹੋਇਆ, ਤੇ ਆਪਾਂ ਕਰਦੇ ਆ ਕੋਈ ਨਾ ਕੋਈ ਹੀਲਾ, ਮਾਂ ਪੁੱਤ ਆਏ ਨੀ ਆਪਾਂ ਇਹ ਕੰਮ ਹੱਥੋਂ ਜਾਣ ਦਿੰਦੇ। ਬਸ ਫਿਰ ਠੀਕ ਆ, ਚਾਹ ਬਣੀ ਪਈ ਆ? ਬੇ ਕਿਹੜੀ ਡਬਕਲ ਪਾਣੀ ਆ, ਘੁੱਟ ਕਰ ਲੈ ਪੁੱਤ ਬਣ ਕੇ, ਤੂੰ ਆਪਦੀ ਬਣਾ ਲੈ, ਨਾਲ ਤਾਂ ਨਾਲੇ ਮੈਨੂੰ ਘੁੱਟ ਪਾ ਕੇ ਲਿਆ ਦੇ, ਚੰਜ ਦੀ ਬਣਾ ਲੈ ਘੁੱਟ, ਮਾਰਨ ਨਾਲੇ ਕਰ ਰੱਖਿਆ ਮਾਂ ਪੁੱਤ, ਆਪ ਤਾਂ ਅੰਦਰ ਵੜ ਵੜ ਕੇ ਘਿਓ ਖਾ ਜਾਂਦੀ ਆ, ਨਾਲੇ ਜਿਹੜੀ ਜਿਹੜੀ ਦੁੱਧ ਪੀ ਜਾਂਦੀ ਆ, ਸਾਰਾ ਇਹੋ ਜਿਹੀ ਹੋ ਰਹੀ ਹੈਗੀ ਪਤਾ ਜਿਹੜਾ। ਜੋਤਲੇ ਸਾਰੇ ਬੋਲੇ ਤਾਂ ਨੀ ਕੁਛ? ਨਾ ਨਾ ਉਹ ਤਾਂ ਕੁਛ ਨਹੀਂ ਬੋਲੇ, ਖੁਸ਼ ਸੀਗੇ ਉਹ ਤਾਂ ਵਿਚਾਰੇ, ਤੈਨੂੰ ਪਤਾ ਉਹਦਾ ਨਰਮ ਬੰਦੇ ਨੇ। ਸਹੀ ਗੱਲ ਆ, ਚੱਲ ਐਤਕੀ ਤਾਂ ਜੋਤਾ ਵੀ ਚਾਹ ਨਹੀਂ ਚੱਕਿਆ ਜਾਂਦਾ ਸੀ, ਉਹਨੂੰ ਐਸੀ ਭਾਬੀ ਨੇ ਮੈਨੂੰ ਇੰਨੀਆਂ ਚੀਜ਼ਾਂ ਦਵਾਤੀਆਂ। ਓਏ ਚੱਲ ਕੁੜੀਆਂ ਚਿੜੀਆਂ ਨੂੰ ਤਾਂ ਤੈਨੂੰ ਪਤਾ ਹੈ, ਮਾੜਾ ਮੋਟਾ ਜਦੋਂ ਆਪਾਂ ਸਮਾਨ ਲੈ ਕੇ ਦੇ ਦਿੰਨੇ ਆ ਨਾ, ਤੇ ਇੰਨੇ ਨਾਲ ਹੀ ਉਹਨਾਂ ਦਾ ਮਨ ਖੁਸ਼ ਹੋ ਜਾਂਦਾ। ਸਹੀ ਗੱਲ ਆ, ਦੇਖੀ ਸਹੀ ਹੈ, ਇਹ ਤਾਂ ਬੀਬੀ ਆ ਕੇ ਕਿੰਨੀ ਖੁਸ਼ ਹੋਊਗੀ। ਓ ਸੱਚ ਨਾ
ਇਹ ਜਦੋਂ ਆਪਾਂ ਭੇਜ ਦਿੰਦੇ ਹਾਂ ਨਾ ਮਾਰਗਿਆਂ ਨੂੰ ਕਿਤੇ ਗਾਹਾਂ ਦੀ ਗਾਹਾਂ ਜਾ ਕੇ ਜਦੋਂ ਚਾਰ ਬੁੜੀਆਂ ਇਕੱਠੀਆਂ ਹੋ ਜਾਂਦੀਆਂ ਨੇ ਉੱਥੋਂ ਹੋਰ ਪਲੈਨ ਬਣਾ ਲੈਂਦੀਆਂ ਨੇ ਹੁਣ ਉਹਨਾਂ ਨੇ ਗਾਹਾਂ ਦਾ ਟੂਰ ਹੋਰ ਬਣਾ ਲਿਆ ਉਸਦਾ ਅੱਛਾ ਮੈਂ ਤਾਂ ਅਸੀਂ ਮਗਾ ਸ਼ਾਮ ਦਾ ਕਮਾ ਆ ਜੂਗੀ ਅੱਜ ਚੱਲ ਵਧੀਆ ਚਾਰ ਦਿਨ ਹੋ ਗਏ ਨਹੀਂ ਨਹੀਂ ਉਹ ਕਹਿੰਦੇ ਅੱਜ ਤਾਂ ਹਜੇ ਚਾਰ ਪੰਜ ਗੁਰੂ ਘਰਾਂ ਦੇ ਹੋਰ ਦਰਸ਼ਨ ਕਰਕੇ ਆਵਾਂਗੇ ਪਹਿਲਾਂ ਅਸੀਂ ਜਾਵਾਂਗੇ ਅਨੰਦਪੁਰ ਸਾਹਿਬ ਫਿਰ ਅੰਮ੍ਰਿਤਸਰ ਸਾਹਿਬ ਜਾਵਾਂਗੇ ਕਹਿੰਦੇ ਫਿਰ ਉਸ ਤੋਂ ਬਾਅਦ ਦੇਖਾਂਗੇ ਕਹਿੰਦੇ ਜੇ ਕੋਈ ਰਸਤੇ 'ਚ ਹੋਰ ਗੁਰਦੁਆਰਾ ਸਾਹਿਬ ਆਇਆ ਅਸੀਂ ਉੱਥੇ ਵੀ ਜਾ ਕੇ ਆਵਾਂਗੇ ਤਾਂ ਕੋਈ ਗੱਲ ਨਹੀਂ ਇੱਕ ਦੋ ਦਿਨ ਹੋਰ ਲੱਗ ਜਾਣਗੇ ਹੁਣ ਗਈ ਗਵਾਈ ਹੈ ਨਾ ਹਾਂ ਚੱਲ ਕੋਈ ਨਹੀਂ ਰਾਜਾ ਅੜਕੀ ਯਾਰ ਫੁੱਲਾਂ ਵਾਲੀ ਚਾਦਰ ਦੇ ਦੇ ਗੋਡੇ ਨਾਲ ਲੜ ਕੇ ਬਹਿ ਜਾਣਾ ਕੋਈ ਕੰਮ ਧੰਦੇ ਨੂੰ ਹੱਥ ਪਾ ਲਓ ਇਹ ਤਾਂ ਨਹੀਂ ਕਰਦੀ ਤੂੰ ਤਾਂ ਕੁਝ ਕਰ ਲਿਆ ਕਰ ਉਹ ਲੈ ਬਾਈ ਯਾਰ ਐਂ ਕਾਹਨੂੰ ਬੋਲਦਾ ਹੁੰਦਾ ਮੈਂ ਭੈਣ ਨੂੰ ਛੱਡ ਕੇ ਆਇਆ ਮੈਂ ਕਿਹੜਾ ਵਿਹਲਾ ਸੀ ਬਾਈ ਉਹ ਭੈਣ ਨੂੰ ਛੱਡ ਕੇ ਚਿੱਟੇ ਪਾ ਕੇ ਯਾਰ ਤੜਕੀ ਬਹਿ ਜਾਣਾ ਇਹਦੇ ਸਿਰਾਣੇ ਲੱਗ ਕੇ ਤੇਰੇ ਕੰਨ ਭਰੀ ਜਾਂਦੇ ਰਹਿੰਦੇ ਤੈਨੂੰ ਕੰਮ ਧੰਦੇ ਨਹੀਂ ਲਾਉਂਦੀ ਹੈਗੀ ਇਹ ਬਾਈ ਮੇਰੀ ਗੱਲ ਸੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਤੂੰ ਮੇਰੇ ਮਤਲਬ ਮੇਰੇ ਤੇ ਇੰਨਾ ਕਾਹਤੋਂ ਲੱਗਦਾ ਜਦੋਂ ਹੁਣ ਤਾਂ ਮੈਂ ਤੈਨੂੰ ਪਿਆਰ ਨਾਲ ਬੋਲਦੀ ਆ ਫਿਰ ਤਾਂ ਮੈਂ ਭੈੜੀ ਚੰਗੀ ਸੀ ਜਦੋਂ ਮੈਂ ਭੈੜੀ ਸੀ ਉਦੋਂ ਮੇਰੇ ਮੂਹਰੇ ਸਾਰੇ ਪਾਣੀ ਭਰਦੇ ਸੀਗੇ ਜੇ ਮੈਂ ਨਰਮਾਈ ਵਰਤ ਲਈ ਤਾਂ ਤੁਸੀਂ ਫਿਰ ਆਏ ਕਰਦੇ ਫਿਰ ਤੁਸੀਂ ਕਹਿੰਦੇ ਵੀ ਬਾਈ ਨਾਲ ਬੋਲਦੀ ਆ ਤੂੰ ਚੁੱਪ ਕਰ ਉਹ ਮੈਨੂੰ ਤਾਂ ਨਰਮਾਈ ਦੀ ਲੋੜ ਨਹੀਂ ਹੈਗੀ ਇਹੋ ਜਿਹੀ ਕੰਮ ਧੰਦੇ ਨੂੰ ਹੱਥ ਪਾ ਲਿਆ ਕਰ ਮੈਂ ਕੰਮ ਵਾਸਤੇ ਕਹਿੰਦਾ ਮੈਂ ਕਿਹੜਾ ਤੁਹਾਡੇ ਗੋਲੀ ਮਾਰਤੀ ਉਹ ਬਾਈ ਤੂੰ ਇਹਨੂੰ ਕਾਹਦੇ ਵਾਸਤੇ ਬੋਲਦਾ ਹੁੰਦਾ ਯਾਰ ਫਿਰ ਤਾਂ ਹੀ ਲੜਾਈ ਵੱਧ ਜਾਂਦੀ ਹੈਗੀ ਉਹ ਤਾਂ ਮੈਨੂੰ ਮਾਂ ਕਹਿ ਕੇ ਗਈ ਸੀ ਵੀ ਬਾਈ ਮੂਹਰੇ ਬੋਲੀ ਨਾ ਮੈਂ ਤਾਂ ਚੁੱਪ ਕਰ ਜਾਣਾ ਬਾਈ ਕਾਹਤੋਂ ਤੂੰ ਬੋਲਦਾ ਹੁੰਦਾ ਉਹ ਸਾਰੇ ਸਿਆਪਿਆਂ ਦੀ ਜੜੀ ਮਾਂ ਹੈ ਜੇ ਮਾਂ ਉਹਦੇ ਦੇਖ ਕੇ ਰਿਸ਼ਤਾ ਕਰਦੀ ਕਾਹਨੂੰ ਇਹੋ ਜਿਹੀਆਂ ਗੱਲਾਂ ਹੋਣੀਆਂ ਸੀਗੀਆਂ ਸਾਰਾ ਜਣਾ ਕੋਈ ਕੰਮ ਕਰਦੇ ਆ ਧੰਦਾ ਕਰਦੇ ਆ ਰੋਟੀ ਪਾਣੀ ਆ ਉਹ ਲੇਟ ਜਾਂਦਾ ਖੇਤ ਚਾਹ ਪੱਤੀ ਆ ਉਹ ਮੈਂ ਆ ਬੰਨ ਕੇ ਲੈ ਕੇ ਜਾਣਾ ਬਾਈ ਸਾਰਾ ਕੁਝ ਬੰਨਿਆ ਹੋਣਾ ਹੈ ਮਿਲਦਾ ਹੋਣਾ ਉਹੀ ਦੇਖ ਦੂਸਣ ਲਾਈ ਜਾਣੇ ਤਾਂ ਲਾਈ ਜਾ ਮੇਰਾ ਮਤਲਬ ਮੇਰੇ ਨਾਲ ਨਾ ਬੈਸਿਆ ਕਰ ਮੇਰੇ ਨਾਲ ਤਾਂ ਨਾਲੇ ਤੇਰਾ ਮਤਲਬ ਨਹੀਂ ਬਣਦਾ ਮੈਂ ਕਿਹੜਾ ਕੋਈ ਤੈਨੂੰ ਵਿਆਹੀ ਆਈ ਆ ਮੈਂ ਜਿਹਨੂੰ ਵਿਆਹੀ ਆਈ ਆ ਮੈਂ ਤਾਂ ਉਹਦੀਆਂ ਗੱਲਾਂ ਮੰਨੂ ਨਾਲੇ ਤੈਨੂੰ ਸਾਰਾ ਕੁਝ ਮਿਲਦਾ ਕੀ ਕੰਮ ਰਹਿੰਦਾ ਵਾ ਸਾਰੇ ਕੰਮ ਨਿਮੇੜ ਕੇ ਮੈਂ ਫੇਰ ਬੈਠੀ ਆ ਇੱਥੇ ਕਿਹੜਾ ਕੰਮ ਨਿਮੇੜਦਾ ਉਹ ਢੇਰੀ ਪਈ ਆਲੇ ਕੂੜੇ ਦੀ ਉਹ ਨਹੀਂ ਤੁਸੀਂ ਚੱਕੀ ਗੋਹਾ ਸੁੱਟਣ ਲੱਗ ਪਿਆ ਤਿੰਨ ਚਾਰ ਬੱਠੇ ਹੋ ਪਏ ਨੇ ਉਹ ਨਹੀਂ ਸੁੱਟੇ ਕੀ ਕੰਮ ਕਰਦਾ ਤੁਸੀਂ ਉਹ ਤਾਂ ਬਾਈ ਫਿਰ ਹੁਣ ਗੋਹੇ ਕੂੜੇ ਆਈ ਆਈ ਨਹੀਂ ਕੁਝ ਮੇਰਾ ਤਾਂ ਕੋਈ ਕਸੂਰ ਨਹੀਂ ਹੋਗਾ ਨਹੀਂ ਮੇਰੇ ਨਹੀਂ ਆਈ ਬਈ ਤੇਰੇ ਗ੍ਰਾਥਾਂ ਦੇ ਛਾਲੇ ਹੋਇਆ ਤੂੰ ਕਰ ਲੈ ਤੂੰ ਚੁੱਪ ਕਰ ਜਾ ਉਹ ਬਾਈ ਕਾਹਨੂੰ ਬੋਲੀ ਜਾਂਦਾ ਯਾਰ ਸਿਆਪਾ ਖੜਾ ਹੋ ਜੂ ਮੇਰੀ ਜਾਨ ਨੂੰ ਮੁੜ ਕੇ ਤੂੰ ਪਾਸੇ ਹੋ ਜਾਂਦਾ ਉਹ ਸਿਆਪਾ ਤਾਂ ਹਲੇ ਪਿਆ ਨਹੀਂ ਸਿਆਪਾ ਤਾਂ ਅੱਜ ਪਾਉਂਗਾ ਤੇਰੀ ਹਿੱਕ ਦਾ ਜੇ ਬੋਹਰ ਨਾ ਲਾਇਆ ਨਾ ਮੇਰਾ ਨਾ ਵੀ ਕਰਮ ਨਹੀਂ ਹੈਗਾ ਉਹ ਲਾ ਦੇ ਭਰਾਵਾ ਤੂੰ ਆਪਦੀ ਰੀਝ ਪੂਰੀ ਕਰ ਲੈ ਯਾਰ ਅੱਜ ਹੀ ਵਿਆਹ ਕਹਿ ਲਿਆਉਂਗਾ ਕੋਈ ਇੱਥੇ ਮੈਂ ਜਾ ਲਿਆ ਤੇਰੇ ਵਾਸਤੇ ਕਹਾਂ ਤੇ ਮੇਲਾ ਲੱਗਦਾ ਤੀਵੀਆਂ ਦਾ ਵੀ ਜਿਹੜਾ ਤੂੰ ਖਰੀਦ ਲਿਆਂਗਾ ਜਾਂ ਵਗ ਜਾ ਉਹ ਕਹਿੰਦਾ ਸਾਡੇ ਸਾਡੇ ਇੱਕ ਛੱਡ ਜਿਹੇ ਕੰਨ ਲਿਆ ਉਹ ਸ਼ਰੇ ਰੱਬ ਦੇ ਜਵਾਈ ਹੁੰਦੇ ਮੇਲੇ ਹੀ ਹੁੰਦਾ ਉਹਨਾਂ ਦਾ ਜੇ ਵਗ ਜਾ ਹਾਂ ਮੈਂ ਤਾਂ ਕਹਿੰਦੀ ਰੱਬ ਨੂੰ ਪਿਆਰਾ ਹੀ ਹੋ ਜੇ ਸਾਡੇ ਘਰੋਂ ਲੜਾਈ ਦੀ ਜੜ ਮੁੱਕ ਜਾਵੇ ਇਹੀ ਤਾਂ ਤੂੰ ਚਾਹੁੰਦੀ ਆ ਵੀ ਬੁੜੀ ਮਰ ਜੇ ਇਹ ਮਰ ਜੇ ਮੈਂ ਇੱਥੇ ਕੱਲੀ ਮਹਾਰਾਣੀ ਬਣਾ ਜਿੱਦੇ ਦੀ ਗਈ ਆ ਉਹ ਮੇਰੀ ਬੈੱਡ ਤੋਂ ਪੈਰ ਨਹੀਂ ਲਾਹਾ ਉਹ ਬਾਈ ਕਾਹਨੂੰ ਬੋਲੀ ਜਾਂਦਾ ਤਾਂ ਹੀ ਤਾਂ ਕਹੀ ਜਾਂਦਾ ਯਾਰ ਤੈਨੂੰ ਜਿਹੜਾ ਤੂੰ ਕੁਝ ਕਰਨਾ ਬਾਈ ਕਰ ਲੈ ਯਾਰ ਸਾਨੂੰ ਕਾਹਨੂੰ ਤਪਾਈ ਜਾਂਦਾ ਰਹਿਣਾ ਹੋਰ ਤੈਨੂੰ ਕੀ ਤਪਾ ਲਿਆ ਯਾਰ ਤੂੰ ਮੇਰੇ ਘੜੀ ਸਿਰੇ ਚੜਦਾ ਜਾਂਦਾ ਲੈ ਬਾਈ ਯਾਰ ਬਾਈ ਤੂੰ ਹੁਣ ਮੇਰੇ ਮਤਲਬ ਸਿਰ ਨਾ ਚੜ ਜਿਹੜਾ ਤੂੰ ਕੁਝ ਕਰਨਾ ਕਰ ਲੈ ਜਾ ਹੱਥ ਬੰਨੇ ਸਾਡੇ ਕੰਨੇ ਤਾਂ ਇੱਕ ਛੱਡ ਤੈਨੂੰ ਕਹਿਤਾ ਵੀ ਚਾਹੇ ਤਿੰਨ ਤੀਵੀਆਂ ਨਾਲ ਵਿਆਹ ਕਰਾ ਪਰ ਸਾਡਾ ਖਹਿੜਾ ਛੱਡੇ ਸਾਨੂੰ ਤਾਂ ਲੋੜ ਨਹੀਂ ਤੇਰੀਆਂ ਜ਼ਮੀਨਾਂ ਨਹੀਂ ਕਾਸੇ ਉਹ ਕਾਹਨੂੰ ਬੋਲੀ ਜਾਂਦੀ ਆ ਯਾਰ ਇਹਨੂੰ ਤਾਂ ਜਿੰਨਾ ਬੋਲੀ ਜਾਏਗੀ ਉਨੇ ਹੀ ਗਾਹਾਂ ਵਧੀ ਜਾਊਗੀ ਕਹਾਣੀ ਕਾਹਦੇ ਵਾਸਤੇ ਐਵੇਂ ਚੁੱਪ ਕਰ ਬਸ ਕੋਈ ਨਾ ਤੀਵੀਂ ਵੀ ਆਊਗੀ ਸਾਰਾ ਕੁਝ ਹੋਊਗਾ ਤੁਹਾਡੀ ਹਿੱਕ ਦੇ ਬਰੋਟਾ ਇਹੋ ਜਿਹਾ ਲਾਉਂਗਾ ਤੁਸੀਂ ਦੇਖੋਗੇ ਯਾਦ ਕਰੋਗੇ ਚੱਲ ਚੰਗਾ ਭਾਈ ਓਏ ਅਮਨ ਉਹ ਮਾਂ ਕਹਿ ਕੇ ਗਈ ਸੀ ਨਾ ਬੋਲਿਆ ਕਰ ਇਹਦੇ ਨਾਲ ਇਹ ਤਾਂ ਉਨਾ ਹੀ ਬੋਲੀ ਜਾਂਦਾ ਇੱਕ ਮਿੰਟ ਮੈਨੂੰ ਐਂ ਦੱਸ ਦੋ ਵੀ ਕਸੂਰ ਮੇਰਾ ਇਹ ਤਾਂ ਉਹੀ ਚੜ ਚੜ ਬੋਲੀ ਜਾਂਦਾ ਜੀ ਮੇਰਾ ਕੁਝ ਦੇਣਾ ਹੁੰਦਾ ਦਾ ਕੀ ਗੱਲ ਹੈ ਆਪਾਂ ਵੀ ਰੱਬ ਦੇ ਹੱਕ ਦਾ ਆਪਾਂ ਨੂੰ ਕੀ ਹੈ ਨਾਲੇ ਮੈਂ ਕਿੱਦੇ ਕਿਹਾ ਵੀ ਇਹਦਾ ਵਿਆਹ ਨਾ ਹੋਵੇ ਮੈਨੂੰ ਕੋਈ ਜ਼ਮੀਨਾਂ ਜਮੂਨਾਂ ਦੇ ਲਾਲਚ ਨਹੀਂ ਦੇ ਸਕਦੇ ਹੁਣ ਪਹਿਲੇ 18 ਤੀਵੀਆਂ ਓਏ ਉਹ ਤਾਂ ਗੱਲ ਠੀਕ ਆ ਆਪਾਂ ਕਦੋਂ ਲਾਲਚ ਕਰਦੇ ਆ ਅਗਲੇ ਨੂੰ ਤਾਂ ਹੁੰਦਾ ਹੀ ਹੈ ਨਾ ਵੀ ਪਤਾ ਨਹੀਂ ਮੇਰਾ ਵਿਆਹ ਇਹਨਾਂ ਨੇ ਤਾਂ ਨਹੀਂ ਕੀਤਾ ਵੀ ਇਹਨਾਂ ਨੂੰ ਜ਼ਮੀਨ ਦੀ ਲੋੜ ਹੋਊਗੀ ਤੇ ਮੇਰੇ ਤਾਂ ਸੁਣਾ ਦੇ ਪਰ ਤੁੱਤੀ ਨਹੀਂ ਹੋਇਆ ਕਿਹਨੂੰ ਨਹੀਂ ਪਤਾ ਵੀ ਇਹ ਲਾਲਾ ਨੂੰ ਤਾਂ ਬੋਲਦਾ ਕਿੰਨਾ ਗਾ ਇਹਨੂੰ ਤਾਂ ਕਿਤੇ ਤੀਵੀ ਨਾ ਕਿਤੇ ਹੋਰ ਤੀਵਾ ਮਿਲ ਜੇ ਓਏ ਪਤਾ ਨਹੀਂ ਹੁੰਦਾ ਇਹ ਜੇ ਦਾ ਕੋਈ ਐਵੇਂ ਹੋਰ ਸਿਆਪਾ ਖੜਾ ਕਰਦੇ ਆਪਣੀ ਜਾਨ ਆਪਾਂ ਨੂੰ ਕੀ ਟੈਨਸ਼ਨ ਆ ਲੈ ਕੇ ਭਰੇ ਅੱਡ ਹੋ ਜਾਊਗਾ ਆਪਾਂ ਕੀ ਬੜੇ ਮੇ ਲੈਣੇ ਆ ਤੋ ਪੜਾ ਯਾਰ ਕੋਈ ਨਹੀਂ 2 ਮਿੰਟ ਬੈਠਣ ਦਿੰਦਾ ਦਿਮਾਗ ਖਰਾਬ ਕਰ ਦਿੰਦਾ ਲੈ ਗੋਡੇ ਨਾਲ ਲੱਗ ਕੇ ਬਹਿਣਾ ਤੂੰ ਮੋਢੇ ਨਾਲ ਲੱਗ ਕੇ ਬਹਿਣਾ ਹੋਰ ਤੇਰੇ ਮੋਢੇ ਵੱਡੇ ਲੱਗਾਂ ਉੱਲਾ ਦੇ ਪਰਦਾ ਛੜਾ ਮੜਾਂਗਾ ਬੇ ਤੈਨੂੰ 4 ਦਿਨ ਹੋ ਗਏ ਘਰੋਂ ਮਰੇ ਨੂੰ ਘਰੇ ਬੜੇਗਾ ਕਿ ਬੜਦਾ ਨਹੀਂ ਅੱਛਾ ਹੁਣ ਜੇ ਮੇਰੇ ਪੇਕੇ ਆ ਗਏ ਹੁਣ ਤੇਰਾ ਢਿੱਡ ਦੁਖਣ ਲੱਗ ਗਿਆ ਉਦੋਂ ਤੂੰ ਘਰੋਂ ਨਿਕਲ ਜਿਆ ਕਰੇਗਾ ਬੇ ਇੱਥੇ ਕੋਈ ਹੋਰ ਤਾਂ ਨਹੀਂ ਤੀਵੀਂ ਲਈ ਫਿਰਦਾ ਜਿੱਥੇ ਤੁਰਿਆ ਫਿਰਦਾ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ
ਉਹਨੂੰ ਕਹਿੰਦੀ ਆ ਵੀ ਤੂੰ ਘਰੇ ਦੀ ਧਰਨ ਟਕਾਣੇ ਨਹੀਂ ਛੱਡ ਪਰੇ ਮੇਰੇ ਭਾਈ ਨੂੰ ਰਹਿਣ ਦੇ ਮੇਰੀ ਭਾਬੀ ਨੂੰ ਲਾਉਂਦੀ ਆ ਉਹਦੇ ਨਾਲ ਨਾਲੇ ਮੇਰੀ ਵਧੀਆ ਮੱਤ ਮਿਲਦੀ ਹੈਗੀ ਹੋਰ ਦੱਸਾਂ ਤਾਂ ਸਹੀ ਉਹਨੂੰ ਹੈਲੋ ਹਾਂ ਭਾਬੀ ਸਤਿ ਸ੍ਰੀ ਅਕਾਲ ਮੈਂ ਤਾਂ ਠੀਕ ਹਾਂ ਭਾਬੀ ਤੂੰ ਸੁਣਾ ਇੱਧਰ ਮਾਂ ਵਰਗੇ ਠੀਕ ਨੇ ਨਹੀਂ ਬਸ ਕਿਹੜੀ ਠੀਕ ਆ ਪਤਾ ਹੀ ਆ ਤੈਨੂੰ ਮੇਰੀ ਗੱਲ ਸੁਣ ਲੈ ਆ ਦੇਖ ਲੈ ਚਾਰ ਦਿਨ ਹੋ ਗਏ ਮਾਂ ਦਾ ਪੁੱਤ ਘਰੇ ਨੀ ਵੜਿਆ ਹੈਗਾ ਹੋਰ ਨਹੀਂ ਹੋਰ ਕਿੱਥੇ ਆਇਆ ਉਹਦੇ ਦਾ ਆਖੇ ਤੂੰ ਤਾਂ ਆਪਣੇ ਪੇਕਿਆਂ ਨੂੰ ਬੁਲਾ ਰੱਖਿਆ ਸੀ ਹੁਣ ਜਿਹੜਾ ਕੁਛ ਕਰਨਾ ਆਪਣੇ ਪੇਕਿਆਂ ਤੋਂ ਕਰਾ ਲਾ ਮੈਂ ਤਾਂ ਘਰੇ ਨੀ ਵੜਦਾ ਪੁੱਛਣਾ ਭਾਬੀ ਮੈਂ ਤਾਂ ਬਾਹਲੀ ਦੁਖੀ ਹੋਈ ਬੈਠੀ ਆ ਕੀ ਹੱਲ ਕਰਾਂ ਨੀ ਦੋ ਗੱਲਾਂ ਕਰਕੇ ਮੁੜ ਕੇ ਸਵਿਚ ਆਫ ਕਰ ਦਿੰਦਾ ਅੱਗ ਲਾਉਣਾ ਮੈਂ ਇਹਨੂੰ ਕਿੱਥੇ ਲੱਭਾਂ ਭਾਬੀ ਮੈਨੂੰ ਤਾਂ ਗੱਲਾਂ ਜੀਆਂ ਤਾਂ ਐ ਲੱਗਦਾ ਕਿਤੇ ਕੁੜੀ ਕੋਲ ਤਾਂ ਨੀ ਬੈਠਾ ਹੈਗਾ ਜਾ ਕੇ ਆਵਾਂ ਫਿਰ ਮੈਂ ਹਾਂ ਉੱਥੇ ਹੋ ਸਕਦਾ ਉਹਦੀ ਭੈਣ ਕੋਲ ਬੈਠਾ ਹੋਊਗਾ ਨੀ ਮੈਂ ਤਾਂ ਫੋਨ ਵੀ ਨੀ ਲਾ ਕੇ ਪੁੱਛਿਆ ਹੈਗਾ ਕੁੜੀ ਜੀ ਨੂੰ ਵੀ ਉਰੇ ਤਾਂ ਨੀ ਆਇਆ ਕੀ ਪਤਾ ਲੱਗਦਾ ਹੋਰ ਇਹੋ ਜਿਹੇ ਦਾ ਜਾਣ ਕੇ ਮੈਨੂੰ ਤੰਗ ਕਰਨ ਦਾ ਮਾਰਾ ਉੱਥੇ ਬੈਠਾ ਹੋਵੇ ਭੈਣ ਕੋਲੇ ਚੱਲ ਚੰਗਾ ਭਾਬੀ ਮੈਂ ਤਾਂ ਤੈਨੂੰ ਵੀ ਗੱਲ ਦੱਸ ਕੇ ਹਨਾ ਟੈਨਸ਼ਨ ਚ ਪਾ ਦਿੰਨੀ ਆ ਹੋਰ ਪੜੀਏ ਚੱਲ ਖੜ ਜਾ ਮੈਂ ਸਾਡੀ ਕੁੜੀ ਜੀ ਨੂੰ ਫੋਨ ਕਰਕੇ ਪੁੱਛਦੀ ਆ ਨਹੀਂ ਮੈਂ ਜਾ ਕੇ ਆਉਂਦੀ ਆ ਫਿਰ ਜੇ ਉੱਥੇ ਹੋਇਆ ਨਾ ਭਾਬੀ ਤੇਰੀ ਸੌਂ ਲੱਗੇ ਮੈਂ ਤਾਂ ਬਾਹਲਾ ਜਲੂਸ ਕੱਢ ਕੇ ਆਉਂਗੀ ਵਿੱਚ ਹੀ ਉਹ ਕੁੜੀ ਜੀ ਦਾ ਵਿੱਚ ਹੀ ਆ ਸਾਡੇ ਵਾਲੇ ਦਾ ਚੰਗਾ ਆਹੋ ਆਹੋ ਦੱਸ ਦੂੰ ਤੈਨੂੰ ਤਾਂ ਮੈਂ ਠੀਕ ਹੈ ਹਾਂ ਨੀ ਲੈ ਮੇਰੇ ਤਾਂ ਦਿਮਾਗ ਚ ਹੀ ਨੀ ਆਉੜੀ ਵੀ ਉਹ ਤਾਂ ਆਪਣੀ ਭੈਣ ਕੋਲ ਨਾ ਬੈਠਾ ਹੋਵੇ ਹਨਾ ਖੇਤ ਦੱਸ ਇੰਨੇ ਦਿਨਾਂ ਦਾ ਕੀ ਕਰਦਾ ਬਿਨਾਂ ਰੋਟੀ ਪਾਣੀ ਤੋਂ ਚੱਲ ਪੁੱਛਦੀ ਆ ਫਿਰ ਮੈਂ ਉਹਨੂੰ ਹਾਏ ਰੱਬਾ ਕਿੰਨੀ ਗਰਮੀ ਹੋਈ ਭਾਬੀ ਇਹ ਇੱਥੇ ਕਿਵੇਂ ਸਤਿ ਸ਼੍ਰੀ ਅਕਾਲ ਭਾਬੀ ਸਤਿ ਸ਼੍ਰੀ ਅਕਾਲ ਅੰਜਲੀ ਕਿਵੇਂ ਆ ਵਧੀਆ ਵਧੀਆ ਤੁਸੀਂ ਦੱਸੋ ਕਿਵੇਂ ਠੀਕ ਆ ਬਸ ਮੈਂ ਤਾਂ ਤੇ ਬਾਈ ਲੈ ਬਾਈ ਤੂੰ ਦੱਸ ਲੈ ਕਿੱਥੇ ਆ ਹੋ ਮੈਂ ਦੇਖਾਂ ਚੋਰਾ ਚਾਰ ਦਿਨ ਹੋ ਗਏ ਘਰੇ ਨਹੀਂ ਬੜਿਆ ਤੂੰ ਆਪਦੇ ਕੋਲ ਬਿਠਾ ਰੱਖਿਆ ਉਰੇ ਲੈ ਕੀ ਗੱਲਾਂ ਕਰੀ ਜਾਂਦੇ ਹੋ ਬਾਈ ਮੇਰੇ ਕੋਲ ਕਿੱਥੇ ਹੋਣਗੇ ਤੁਸੀਂ ਦੱਸੋ ਹੋਇਆ ਕੀ ਆ ਨਹੀਂ ਹੋਣਾ ਕੀ ਆ ਚਾਰ ਦਿਨ ਹੋ ਗਏ ਤੇਰੇ ਕੋਲ ਹੀ ਆ ਮਾੜੀ ਜੀ ਗੱਲ ਕਰਦਾ ਫੋਨ ਕੱਟ ਦਿੰਦਾ ਹੋਰ ਉਹਨੇ ਕਿੱਥੇ ਜਾਣਾ ਨਾ ਨਾ ਭਾਬੀ ਤੁਹਾਨੂੰ ਗਲਤ ਫਹਿਮੀ ਹੋਈ ਹੈ ਬਾਈ ਭਲਾ ਮੇਰੇ ਕੋਲ ਕੀ ਕਰਨ ਆਊਗਾ ਉਹਦੇ ਨਾਲ ਤੇ ਮੇਰੀ ਗੱਲ ਵੀ ਨਹੀਂ ਹੋਈ ਕਈ ਦਿਨ ਹੋ ਗਏ ਨਹੀਂ ਮੈਨੂੰ ਸਭ ਪਤਾ ਤੁਹਾਡੇ ਦੋਨਾਂ ਭੈਣ ਭਰਾਵਾਂ ਦਾ ਆ ਜਿਹੜੇ ਤੁਸੀਂ ਲਿੱਚ ਕੜਿੱਚਿਆਂ ਕਰਦੇ ਨਾ ਸਭ ਪਤਾ ਸਭ ਜਾਣਦੀ ਆ ਮੈਂ ਨਹੀਂ ਭਾਬੀ ਇਹੀ ਜੀ ਗੱਲ ਸਤਿ ਸ੍ਰੀ ਅਕਾਲ ਮਾਸੀ ਸਤਿ ਸ੍ਰੀ ਅਕਾਲ ਪੁੱਤ ਤਕੜੀ ਆ ਹਾਂ ਬਸ ਤਕੜੀ ਆ ਤੂੰ ਦੱਸ ਹਾਂ ਠੀਕ ਆ ਪੁੱਤ ਹੋਰ ਦੱਸ ਘਰੇ ਠੀਕ ਨੇ ਸਾਰੇ ਬਸ ਘਰੇ ਤਾਂ ਤੈਨੂੰ ਪਤਾ ਹੀ ਹੈ ਮਾਸੀ ਆ ਚਾਰ ਦਿਨ ਹੋ ਗਿਆ ਨਿਕਲੇ ਨੂੰ ਇਹਦੇ ਭਰਾ ਨੂੰ ਮੈਂ ਤੈਨੂੰ ਮੈਨੂੰ ਆਏ ਸੀ ਵੀ ਇੱਥੇ ਹੋਊਗਾ ਨਾ ਪੁੱਤੂਰੇ ਤਾਂ ਨੀ ਆਇਆ ਕੀ ਗੱਲ ਕਿੱਧਰ ਭੱਜ ਗਏ ਲੜ ਲੁੜ ਬਸ ਪਤਾ ਹੀ ਹੈ ਤੈਨੂੰ ਮਾਸੀ ਇਹਨਾਂ ਦੇ ਲਾਣੇ ਦਾ ਇਹ ਤਾਂ ਆਈ ਬੋਲਦੇ ਰਹਿੰਦੇ ਨੇ ਭਾਬੀ ਇਹ ਜੀ ਗੱਲ ਨੀ ਤੁਸੀਂ ਵੀਰੇ ਦਾ ਪਤਾ ਕਰਨਾ ਸੀ ਇਧਰ ਉਧਰ ਨਾ ਭੱਗ ਗਏ ਹੁਣ ਮਾੜੇ ਪਿੰਡ ਚ ਪੁੱਛ ਲੈਂਦੇ ਕਿਸੇ ਤੋਂ ਨੀ ਕਿਤੇ ਨੀ ਮਰਦਾ ਚੌਰਾ ਇੱਥੇ ਹੀ ਹੋਊਗਾ ਤੈਨੂੰ ਸਭ ਪਤਾ ਹੋਊਗਾ ਦੇਖ ਲੈ ਮਾਸੀ ਇਹ ਝੂਠ ਬੋਲਦੀ ਹੈ ਇਹਦੇ ਕੋਲ ਫੋਨ ਆਇਆ ਹੋਊਗਾ ਨਾ ਦੱਸਿਆ ਹੋਊ ਇਹਨੂੰ ਨਹੀਂ ਭਾਬੀ ਕੀ ਇਹ ਜੀ ਗੱਲਾਂ ਕਰੀ ਜਾਂਦੇ ਜੇ ਮੈਨੂੰ ਪਤਾ ਹੁੰਦਾ ਮੈਂ ਦੱਸ ਦਿੰਦੀ ਮੈਂ ਕੀ ਕਰਨਾ ਸੀਗਾ ਤੇ ਲੁਕੋ ਕੇ ਦੇਖ ਲੈ ਮਾਸੀ ਘਰੇ ਮਾੜੀ ਮੋਟੀ ਲੜਾਈ ਹੋ ਗਈ ਮੈਂ ਮੇਰੀ ਭਰਜਾਈ ਬੁਲਾ ਲਈ ਉਹ ਤਾਂ ਚੱਲ ਉਹ ਆਈ ਸੀ ਮਿਲਣ ਤੇ ਮਾਂ ਦਾ ਪੁੱਤ ਘਰੇ ਘਰੋਂ ਨਿਕਲ ਗਿਆ ਮੁੜ ਕੇ ਘਰੇ ਨਹੀਂ ਵੜਿਆ ਚਾਰ ਦਿਨ ਹੋ ਗਏ ਅੱਜ ਕੁੜੇ ਪੁੱਤ ਐਡੀ ਕਿੱਡੀ ਕੁ ਲੜਾਈ ਹੋ ਗਈ ਜਿਹੜੀ ਚਾਰ ਦਿਨ ਹੋ ਗਿਆ ਕਿ ਘਰੇ ਨਹੀਂ ਵੜਿਆ ਭਾਬੀ ਤੂੰ ਹੀ ਕੁਛ ਬੋਲੀ ਹੋਏਗੀ ਨਹੀਂ ਵੀਰਾਂ ਜਾਣ ਵਾਲਾ ਹੈ ਨੀਗਾ ਕਿਤੇ ਅੱਛਾ ਮੈਂ ਮਾੜੀਆਂ ਫਿਰ ਮੈਂ ਨਿਕਲ ਜਾਂਦੀ ਹਾਂ ਭਾਈ ਤੇਰਾ ਭਰਾ ਰਹਿ ਜੂ ਇਕੱਲਾ ਘਰੇ ਹੈ ਮੈਂ ਚਾਹੁੰਦੀ ਹੈ ਤੂੰ ਐਵੇਂ ਥੋੜੀ ਕਹਿੰਨੀ ਆ ਮੈਂ ਪਰ ਬਾਈ ਇਹ ਜਾਣੀ ਹੈਗਾ ਕਿ ਵੀ ਮਾੜੀ ਮਾੜੀ ਗੱਲ ਤੇ ਰੁੱਸ ਕੇ ਵਗ ਜੂਗਾ ਬੜਾ ਸ਼ਰਮਾ ਮੰਨ ਲੈ ਮਾੜੀ ਮੋਟੀ ਘਰੇ ਆਈ ਦੀ ਬੇਇੱਜ਼ਤੀ ਕਰਨ ਲੱਗ ਰਹੀ ਹੈਗੀ ਅੱਲੋ ਤਰ ਉਹਨੂੰ ਬੱਸ 'ਚ ਰੱਖ ਲਿਆ ਕਰ ਕਿਸੇ ਵੇਲੇ ਐਂ ਚੱਲਦੀ ਹੈ ਪੁੱਤ ਸਾਰਾ ਦਿਨ ਮੇਰੇ ਮੂਹਰੇ ਵੀ ਐਂ ਚੱਲਦੀ ਹੈ ਮੈਂ ਕੀ ਕਰਾਂ ਮਾਸੀ ਮੈਂ ਤਾਂ ਆਪ ਦੁਖੀ ਹੋਈ ਬੈਠੀ ਆ ਇਹ ਤਾਂ ਦੋਨੇ ਭਰਾ ਭੈਣ ਭਰਾ ਇੱਕੋ ਜੇ ਨੇਗੇ ਪੁੱਛਣਾ ਟਿੰਡੀ ਵਾਲੇ ਵੀ ਤੇ ਚੱਕੇ ਹੋਏ ਆ ਸੀ ਇਹਨੇ ਇੰਨਾ ਠਿੱਠ ਕਰਦੀ ਆ ਹੁਣ ਐਂ ਵੀ ਨਹੀਂ ਦੇਖਦੀ ਨਾ ਕੋਈ ਪਾਣੀ ਨਾ ਧਾਣੀ ਸਰਾਂ ਨਹੀਂ ਖੜੀ ਹੈਗੀ ਬਸ ਪਾਣੀ ਤਾਂ ਮੈਂ ਤੁਹਾਡੇ ਤੋਂ ਪੀ ਕੇ ਆਈ ਆ ਪੀਤੇ ਹੀ ਪਏ ਨੇ ਪਾਣੀ ਕਿਹੜੇ ਪਾਣੀ ਮੇਰੇ ਤਾਂ ਚਾਰ ਦਿਨ ਹੋ ਗਏ ਰੋਟੀ ਨਹੀਂ ਲੰਘਦੀ ਮੇਰੀ ਗੱਲ ਸੁਣ ਫੋਨ ਬੰਦ ਕਰ ਦਿੰਦਾ ਹੈਗਾ ਬੇੜਾ ਬੈਠੀ ਵਾਲਾ ਮਾੜੀ ਜੀ ਗੱਲ ਕਰੂਗਾ ਆਖੇ ਕੋਈ ਨਹੀਂ ਮੈਂ ਆ ਜੂਗਾ ਤੂੰ ਆਪਦੇ ਭਰਾ ਭਰਜਾਈ ਸੱਦ ਲੈ ਤੇ ਮੁੜ ਕੇ ਫੋਨ ਬੰਦ ਕਰ ਦੂਗਾ ਮੈਂ ਕਿੱਧਰ ਜਾਵਾਂ ਤੁਸੀਂ ਪਤਾ ਨਹੀਂ ਕੀਤਾ ਕਿੱਥੇ ਹੈ ਬਾਈ ਨੀ ਪਤਾ ਨੂੰ ਹੋਰ ਮੈਂ ਲੋਕਾਂ ਦੇ ਘਰਾਂ 'ਚ ਫਿਰਦੀ ਰਹਾਂ ਢਿੰਡੋਰਾ ਪਿੱਟੀ ਜਾਵਾਂ ਵੀ ਕਿੱਥੇ ਮਰ ਗਿਆ ਉਹ ਚੱਲ ਮੇਰੀ ਗੱਲ ਸੁਣ ਪੁੱਤ ਘਬਰਾ ਨਾ ਠੰਡੀ ਹੋ ਤੂੰ ਸਾਰੀਆਂ ਰਿਸ਼ਤੇਦਾਰੀਆਂ 'ਚ ਫੋਨ ਫਾਨ ਕਰਕੇ ਪੁੱਛ ਲੈਂਦੀ ਪੁੱਤ ਕਿਤੇ ਵਗ ਨਾ ਗਿਆ ਹੋਵੇ ਨੀ ਮਾਸੀ ਕਿਹੜੇ ਰਿਸ਼ਤੇਦਾਰੀਆਂ ਦੇ ਜਾਣਾ ਇਹਨਾਂ ਨੇ ਇਹ ਕਿਹੜਾ ਕਿਸੇ ਨਾਲ ਵਰਤਦੇ ਨੇਗੇ ਇਹਨਾਂ ਦੇ ਤਾਂ ਕੋਈ ਧੱਕਿਆ ਕੁੱਤਾ ਨਹੀਂ ਵੜਦਾ ਹੈਗਾ ਮੈਂ ਆ ਜਿਹੜੀ ਫਸ ਗਈ ਇਹਨਾਂ 'ਚ ਪਤਾ ਨਹੀਂ ਕੰਜਰ ਕਿੱਧਰ ਨਿਕਲੇ ਤਿੰਨ ਦਿਨ ਹੋ ਗਏ ਭਾਬੀ ਰਿਸ਼ਤੇਦਾਰਾਂ ਨਾਲ ਵਰਤਣ ਨਾ ਵਰਤਣ ਦੀ ਗੱਲ ਨਹੀਂ ਹੈਗੀ
ਨਾਲੇ ਇੰਨੇ ਦਿਨ ਹੋ ਗਏ ਵੀਰੇ ਨੂੰ ਗਿਆ, ਤੁਸੀਂ ਮੈਨੂੰ ਇੱਕ ਵਾਰੀ ਨੀ ਫੋਨ ਕਰਕੇ ਦੱਸਿਆ, ਪਤਾ ਮੈਨੂੰ ਕਿੰਨੀ ਫਿਕਰ ਹੋਈ ਜਾਂਦੀ ਹੈ ਵੀਰੇ ਦੀ। ਅੱਛਾ ਤੈਨੂੰ ਤਾਂ ਬਾਹਲੀ ਹੈ, ਤੂੰ ਹੀ ਵਗ ਜਾ ਫਿਰ ਲੱਭਣ, ਮੈਂ ਤਾਂ ਆਪਦੇ ਪੇਕੇ ਜਾਊਂਗੀ ਜੇ ਨਾ ਆਇਆ ਤਨ ਤੱਕ ਤਾਂ। ਲੈ ਐਂ ਕਿਵੇਂ ਨੀ ਆਊਗਾ, ਤੁਸੀਂ ਲੱਭੋ ਤਾਂ ਸਹੀ, ਚਲੋ ਮੈਂ ਚੱਲਦੀ ਹਾਂ ਤੁਹਾਡੇ ਨਾਲ। ਦੇਖ ਬੜਮਾ ਇਹ ਜਾਊਗੀ ਮੂਹਰੇ, ਇਹਨੂੰ ਤਾਂ ਪਤਾ ਹੀ ਨੀ ਕਾਸੇ ਦਾ, ਤੂੰ ਵੱਡੀ ਅੰਮਾ ਬਣੀ ਰਹਿੰਦੀ ਹੈ ਸਾਰਾ ਦਿਨ, ਕੁੜੇ ਪੁੱਤ ਸਾਰਾ ਦਿਨ ਨਾ ਚਬੂਤਰੇ ਤੇ ਚੜੀ ਬੈਠੀ ਜਾਂਦੇ, ਇੱਕ ਡੀਕਰ ਸਾਰਾ ਦਿਨ ਉੱਥੇ ਉਂਗਲਾਂ ਮਾਰੀ ਜਾਂਦੇ, ਤੇਰੇ ਸਾਹਮਣੇ ਉਹ ਦੇਖ ਲੈ ਭਾਂਡਿਆਂ ਦਾ ਢੇਰ ਕਿੰਨਾ ਪਿਆ, ਸੁੱਧ ਰੋਟੀ ਵਾਲੇ ਸੁੱਧ ਚਾਹੇ ਪਏ ਨੇ, ਕਿਹੜਾ ਵੇਲਾ ਹੋ ਗਿਆ, ਉੱਥੇ ਜਮਾ ਨੀ ਮਾਂ ਜੀ, ਇਹਨੂੰ ਆਏ ਵੀ ਬੁੜੀ ਮਾਜੂ ਆਪੇ ਤੜਕੇ ਬਹਿ ਜਾਂਦੀ ਹੈ। ਨੀ ਮਾਸੀ ਇੱਥੇ ਇਹਨੇ ਕੀ ਕੰਮ ਕਰਨਾ, ਇਹਨੇ ਤਾਂ ਕਦੀ ਉੱਥੇ ਨੀ ਡੱਕਾ ਤੋੜਿਆ, ਹੋਰ ਅਸੀਂ ਫਿਰ ਇਹਨੂੰ ਕਿਉਂ ਲੜਦੇ ਹਾਂ, ਤੇਰੇ ਸਾਹਮਣੇ ਜਦੋਂ ਆਉਂਦੇ ਉਦੋਂ ਲੜ ਕੇ ਜਾਂਦੇ ਇਹਦੇ ਨਾਲ। ਕੁੜੇ ਪੁੱਤ ਤੂੰ ਤਾਂ ਫਸੀ ਸੀ, ਸਾਨੂੰ ਤਾਂ ਨਾ ਡੰਡ ਦੇ, ਸਾਨੂੰ ਤਾਂ ਨਾ ਫਸਾਉਂਦੇ ਮਾੜੀ ਕਿਸਮਤ ਵਾਲਿਆਂ ਨੂੰ। ਨੀ ਮੈਂ ਕੀ ਕਰਾਂ ਮਾਸੀ, ਮੈਂ ਤਾਂ ਆਪ ਫਸੀ ਹੋਈ ਹਾਂ ਇਹਨਾਂ ਚ, ਪੁੱਛਣਾ ਕਿੱਧਰ ਨਿਕਲਾਂ, ਕੀ ਕਰਾਂ, ਕਿਸੇ ਕੋਲ ਦੁੱਖ ਸੁੱਖ ਕਰਨ ਜੋਕਰੇ ਵੀ ਨੀ ਪੁੱਤ, ਚੁੱਪ ਕਰੀ ਬੈਠੀ ਰਹਿੰਦੀ ਹਾਂ, ਕਿਹਦੇ ਕੋਲ ਦੱਸਾਂ, ਹੁਣ ਮੇਰੀ ਗੱਲ ਸੁਣ ਲੈ, ਇੱਥੇ ਸਰਾਣੇ ਨਾ ਖੜੀ ਰਹਿ, ਚਾਹ ਦੀ ਘੁੱਟ ਲਿਆ ਦੇ ਇਹਨੂੰ ਕਰਕੇ, ਵੀ ਦੂਰੋਂ ਆਈਏ ਲੱਗ ਜਾ। ਬਣਾ ਦਿੰਨੀ ਆ। ਹਾਂ ਬਣਾ ਦਿੰਨੀ ਆ। ਨੀ ਮਾਸੀ ਕਿਹੜੀਆਂ ਚਾਹਵਾਂ ਨੇ, ਬਸ ਮੇਰੇ ਤਾਂ ਕੁਛ ਨੀ ਲੰਘਦਾ, ਚਾਰ ਦਿਨ ਹੋ ਗਏ। ਚੱਲ ਕੋਈ ਨਾ ਪੁੱਤ, ਚਾਹ ਦੀ ਘੁੱਟ ਤਾਂ ਪੀ, ਇੰਨੇ ਹਰਜੀਤ ਆਜੂਗਾ, ਇੰਨੇ ਤੇਰਾ ਮਾਸੜ ਵੀ ਆਉਣ ਵਾਲਾ, ਕੋਈ ਨਾ ਰਲ ਮਿਲ ਕੇ ਫੋਨ ਫਾਨ ਕਰਦੇ ਆ, ਰਿਸ਼ਤੇਦਾਰੀਆਂ ਚ ਆਪਾਂ ਕੁਛ ਪੜਤਾਲ ਕਰਦੇ ਆ। ਲੈ ਰੱਬ ਨੇ ਮੀਂਹ ਹੁਣੀ ਪਾਉਣ ਲੱਗਣਾ ਸੀ, ਆ ਚੁੱਲ੍ਹਾ ਢਕਣਾ ਸਾਰਾ ਭਿੱਜ ਜੂਗਾ। ਕੀ ਕਰੀਏ ਨੀ ਆਵਣਾ, ਕੁਛ ਨੀ ਕਰਦੀ, ਆ ਚੁੱਲ੍ਹਾ ਢਕਦੀ ਸੀ, ਆ ਰੱਬ ਨੇ ਤੈਨੂੰ ਪਤਾ ਕਿੰਨੀਆਂ ਕਣੀਆਂ ਪਾ ਰੱਖੀਆਂ, ਇੱਧਰ ਹੋ ਜਾਓ। ਉਰੇ ਆ, ਮੇਰੀ ਗੱਲ ਸੁਣ ਯਾਰ। ਹਾਂ ਸੁਣਾਓ। ਰੱਬ ਨੇ ਤੂੰ ਦੇਖ ਲੈ ਕਿੰਨੀਆਂ ਕਣੀਆਂ ਪਾਉਣ ਲੱਗ ਗਿਆ ਨਾ। ਓਏ ਉਹ ਤਾਂ ਕੋਈ ਗੱਲ ਨੀ ਯਾਰ, ਬਾਈ ਕੀ ਕਰੀ ਜਾਂਦਾ ਅੰਦਰ ਪਿਆ? ਆ ਕੇ ਬਾਈ ਕੀ ਕਰੀ ਜਾਂਦਾ, ਬਾਈ ਕਦੋਂ ਕਰ ਆਇਆ, ਬਾਈ ਤੁਹਾਡੇ ਨਾਲ ਨਹੀਂ ਆਇਆ? ਫੇਰ ਮੈਂ ਤੈਨੂੰ ਕਾਹਦੇ ਵਾਸਤੇ ਪੁੱਛਦਾ ਜੇ ਬਾਈ ਮੇਰੇ ਨਾਲ ਹੁੰਦਾ। ਚੱਲ ਕੋਈ ਨੀ, ਫੇਰ ਕੀ ਗੱਲ ਹੋ ਗਈ, ਤੁਸੀਂ ਤਾਂ ਐ ਬੋਲ ਦਿਓਗੇ ਰੁੱਕੇ ਰੁੱਕੇ, ਆ ਜਾਊਗਾ ਬਾਈ, ਕੋਈ ਜਵਾਬ ਹੈ? ਉਹ ਯਾਰ ਗੱਲ ਉਹ ਨਹੀਂ ਹੈਗੀ, ਖੇਤੋਂ ਨੇ ਕਦੇ ਨਾਗਾ ਨਹੀਂ ਪਾਇਆ, ਜੇ ਘਰੋਂ ਜਾਂਦਾ ਨਾ ਸਿੱਧਾ ਖੇਤ ਹੀ ਹੁੰਦਾ, ਅੱਜ ਖੇਤ ਸਾਰਾ ਦਿਨ ਹੀ ਨਹੀਂ ਆਇਆ। ਉਹੀ ਚਾਂਬਲਿਆ ਹੋਇਆ ਜਾਣ ਕੇ ਆਪਾਂ ਨੂੰ ਤਪਾਉਂਦਾ, ਉਹਨੂੰ ਆਏ ਆ ਵੀ ਮਾਂ ਹੈ ਨੀ, ਮਾਂ ਤੋਂ ਹੀ ਲੋਟ ਆਉਂਦਾ, ਉਹ ਆਪਾਂ ਨੂੰ ਜਾਣ ਬੁੱਝ ਕੇ ਦੁਖੀ ਕਰਦਾ, ਪਤਾ ਨੀ ਕਿਉਂ ਬਾਈ, ਜਿੱਤੇ ਨੀ ਸੌਗਾ ਮੈਂ ਸਹੀ ਹੋਈ ਆ, ਉਹਦੇ ਨਾਲ ਉਹ ਮੱਚਿਆ ਪਿਆ ਗਾ। ਉਹ ਚੱਲ ਚੰਗਾ ਯਾਰ, ਤੂੰ ਵੀ ਚੁੱਪ ਕਰ ਜਾ ਕਰ, ਜੇ ਮਾਂ ਆ ਗਈ ਨਾ ਤਾਂ ਗਾਲਾਂ ਆਪਾਂ ਨੂੰ ਦੇਊਗੀ, ਬੇਸ਼ੱਕ ਉਹਨੂੰ ਘੱਟ ਪਿਆਰ ਕਰਦੀ ਹੈ ਮਾਂ, ਤੇ ਪਰ ਜੇ ਉਹ ਘਰੇ ਨਾ ਦੇਖਿਆ ਤਾਂ ਆਪਾਂ ਨੂੰ ਸੂਲੀ ਤੇ ਟੰਗ ਦੂ ਮਾਂ। ਉਹ ਨਹੀਂ, ਮਾਂ ਨੂੰ ਸਾਰੀਆਂ ਵਹਿਤਾਂ ਦਾ ਪਤਾ, ਤੁਸੀਂ ਇਹਨਾਂ ਗੱਲਾਂ ਤੋਂ ਚੱਲਦੇ ਹੋ, ਮਾਂ ਨੂੰ ਤਾਂ ਪਤਾ, ਮਾਂ ਤਾਂ ਫੜ ਕੇ ਉਹਦੇ ਉਹਦੀ ਕੰਨ ਮਰੋੜ ਲੈਂਦੀ ਹੈਗੀ। ਉਹ ਯਾਰ ਗੱਲ ਉਹ ਨਹੀਂ ਹੈਗੀ, ਮੈਨੂੰ ਆਏਗਾ ਕਿਸੇ ਪਾਸੇ ਹੋਰ ਹੀ ਨਾ ਵਗ ਜੇ, ਤੈਨੂੰ ਨਹੀਂ ਪਤਾ ਹੁੰਦਾ ਬੰਦਾ ਗੁੱਸੇ ਜਾ ਕੇ ਕਈ ਵਾਰੀ ਗਲਤ ਕਦਮ ਚੱਕ ਲੈਂਦਾ। ਉਹ ਨਹੀਂ ਗਲਤ ਕਦਮ ਚੱਕਦਾ, ਉਹ ਤਾਂ ਆਪਾਂ ਨੂੰ ਮਾਰ ਕੇ ਨਾ ਰੱਜੇ, ਸਾਰਾ ਦਿਨ ਤਾਂ ਉਹ ਜ਼ਮੀਨ ਦੀ ਥਾਂ ਸਦਖਾਉਂਦਾ ਰਹਿੰਦਾ ਗਾ, ਹੁਣ ਹੋਰ ਤਾਂ ਕੋਈ ਹੋ ਨਹੀਂ ਸਕਦੀ ਗੱਲ, ਇੱਥੇ ਆਜੂਗਾ ਵੀ ਡੱਕ ਕੇ ਸ਼ਰਾਬਨਾਥ ਨੇ। ਉਹ ਤੇਰੇ ਮੂਹਰੇ ਵੀ ਬਥੇਰੇ ਹੱਥ ਬੰਨਦਾ ਹੁੰਦਾ ਵੀ ਤੂੰ ਚੁੱਪ ਕਰ ਜਾ, ਮੇਰਾ ਇੱਕੋ ਇੱਕ ਭਾਈ ਹੈ, ਜੇ ਉਹਨੂੰ ਕੁਛ ਹੋ ਗਿਆ ਅਸੀਂ ਤਾਂ ਕਿਸੇ ਪਾਸੇ ਨਹੀਂ ਰਹਿਣੇ। ਭਾਈ ਫਿਰ ਹੁਣ ਮੇਰੀ ਗੱਲ ਸੁਣ, ਇਦੂ ਉੱਤੇ ਜਮਾ ਪੈ ਰਹੀ, ਹੱਥਾਂ ਨੀ ਮੈਥੋਂ ਦੇਖ ਲਾਈ ਜਾਂਦੀ, ਮੈਂ ਕੋਈ ਉਹਨੂੰ ਹੁਣ ਗੱਲ ਨੀ ਬੋਲਦੀ, ਲੈਣਾ ਨੀ ਦੇਣਾ ਨੀ, ਫਿਰ ਭਾਈ ਆਪਾਂ ਅੱਡ ਹੋ ਜਾਂਦੇ। ਉਹ ਯਾਰ ਗੱਲ ਉਹ ਨੀ ਹੈਗੀ, ਉਹ ਮੈਨੂੰ ਐ ਹੁੰਦਾ ਵੀ ਚੱਲ ਕੋਈ ਗੱਲ ਨੀ, ਇੱਕ ਬੰਦਾ ਦਾ ਹੁੰਦਾ ਇਹੋ ਜਿਹਾ, ਦੂਜੇ ਨੇ ਤਾਂ ਨੀ ਉਹ ਜਿਹਾ ਬਣਨਾ ਹੁੰਦਾ ਉਹਦੇ ਨਾਲ। ਚੱਲ ਜਾ, ਤੁਸੀਂ ਜਾ ਕੇ ਨਾ ਕੱਪੜੇ ਕੁਪੜੇ ਬਦਲਨੇ, ਬਦਲ ਲਓ ਨਾ ਲਓ, ਆ ਜਾਊਗਾ। ਚੱਲ ਚੰਗਾ ਯਾਰ, ਹੱਦ ਹੋਈ ਪਈ ਹੈਗੀ ਵੀ ਦੱਸ, ਉਹ ਕੋਈ 5-7 ਸਾਲ ਦਾ ਜਵਾਕ ਹੈਗਾ। ਹਾਂਜੀ ਸਤਿ ਸ੍ਰੀ ਅਕਾਲ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜਿਹੜੇ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦਿੱਤੀ ਬੈਲ ਦਾ ਨਿਸ਼ਾਨ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।